इंडिया न्यूज़ पंजाब देख रहे दर्शकों का स्वागत है। मैं हाँ थोड़े नाल गुरप्रीत सिंह। चर्चा करांगे विधानसभा का सैशन चल रहा, बजट इजलास चल रहा है, जिस दे विच अज सीएम मुड़ तो जो ने वो विरोधियों के उत्ते वरे ने। जी हाँ, उन्होंने काफ़ी सारे मुद्दों का जिक्र किया। उन्होंने कहा कि एक साल के सारिया गरंटियां पूरिया कर रहे हैं, असी आम घर तो चुने हुए लोग हैं, इस करके विरोधी धिरों जो कि रवायती पार्टियां ने उन्होंने ये हजम नहीं हो रहा, इस करके वो साढ़े उत्ते बेबुनियाद इल्जाम चोने लगाते रहते हैं। उन्होंने काफ़ी सारिया गलों का जिक्र किया। उन्होंने कहा कि पहला किसानों जो है नहरी पानी के लिए कोई तरीक नहीं दिती जाती सी, इंतजार करते रहते, पर असी तरीक दिती है 28 मार्च तो बाद जो है नहरों के पानी छड़ दिता जाएगा, 1 अप्रैल को किसानों जो है नहरों के पानी मिल जाएगा। उन्होंने कहा कि पहला किसानों विसारिया गया, असी किसान मिलनी की, लोगों के घर तक मुफ्त बिजली पहुँचाई, तो इस बार पंजाब दे विच बिजली की कोई कमी नहीं है, बिजली के कट नहीं लग रहे हैं, इसका जिक्र जो है मुख्यमंत्री वालों किया गया। तो एक बार फिर तो उन्होंने भ्रष्टाचारियों के खिलाफ कार्रवाई की गल की। सुखपाल खहरा दे नाल उन्हां दी थोड़ी बहुती तलखी भी हुई। उन्होंने कहा कि असी पंजाब दे विकास की गल करनी है, तो जदों सुखपाल खहरा उत्थों चले गए तो उन्होंने कहा कि हाँ हुण पंजाब दे विकास की गल जो है वह सही तरीके दे नाल होवेगी। इस दे नाल ही उन्होंने ये भी कहा कि पिछले सरकार दे वेले कांग्रेस दे वेले जो है वो बेअदबी मामलों की जाँच सही तरीके दे नाल नहीं हुई, जिहड़ा गोलीकांड मामला सीगा बैबल कलां दा उसकी जाँच भी सही तरीके नाल नहीं हुई, उसनू असी लीहां ते लैके आए हां ते चलान पेश कीता है। अजिहे वड्डे लोगों के नाम उस दे विच शामिल ने जिन्हां दे नाम लैण तो कुछ लोग जो ने वो डरते रहे, ते मिली भुगत जो है पिछलियां सरकारां दी वो चलती रही। मुख्यमंत्री ने की कुछ कहा पहला तुहानू वो सुना दिंदे आ, फिर चर्चा शुरू करांगे। उन्होंने जो कांग्रेस ने कर लिया ही इस करके उधरले पासे ने। सो आप गल्लां गवर्नर्स एड्रैस से आप डिस्कस करिए। स्पीकर साहब, खेती तो शुरू कर लें, क्योंकि पंजाब एग्रेरियन स्टेट है, खेती प्रधान सूबा है। ये कोई शक नहीं कि जिस वेले गुरु नानक साहब ने कहा सी उत्तम खेती मध्यम व्यापार निखिध चाकरी, उस वेले किसान दी हालत बहुत वधिया होनी, क्योंकि गुरु साहब जो समाज दे विच देखदे सी ओ उचरदे सी, बाणी च लिखदे सी, और कुछ एहोजा भी लिखदे सी गुरु साहब जो भविख च होऊगा, जो लोगों नू पता नहीं सी पर वो लिख दिंदे सी कि आ होण वाला है, जिवें कि पवन गुरु पाणी पिता माता धरत महत, उन्होंने कहा सी 1900 साल पहला कि तिने चीज़ां संभाल के रख लियो, इन्हां दे दर्जे हवा नू गुरु का दर्जा, पानी नू पिता का दर्जा, धरती नू माता का दर्जा। उस वेले तां कोई फैक्टरी नहीं होनी सर जिहड़ी धूआं करदी होनी जां पानी डंप करदी होनी जमीन च, जिस वेले गुरु नानक साहब ने बाणी च दर्ज कीते बचन, उस वेले तां कोई स्प्रे नहीं करदे होने जी, उस वेले तां कोई हवा दे विच कोई धूआं जां कोई पट्ठे जां कोई होर इदां दी चीज़ नहीं होनी, पर गुरु साहब नूं इह पता सी, क्योंकि जानी जान सी कि अगे आ होना। सो जिस वेले उन्होंने उत्तम खेती मध्यम व्यापार निखिध चाकरी किया, उस वेले खेती नूं उत्तम मन्निया जांदा सी, अज इहनूं बिल्कुल उल्टा हो गया जी, दा बदकिस्मती है। अज असी चाकरी करन लई जिहनूं तीजे नंबर ते रख्या गया तिन चों, चाकरी करन लई पहले नंबर वाला काम छड्डन नूं तैयार हां, जमीन वेचण नूं तैयार हां, नौकरी मिल जाए तां चाकरी पहले नंबर ते आ गई जी। खेती लाहेवंद धंधा नहीं रहा, क्यों नहीं रहा, क्योंकि सरकारां ने किसान वल ध्यान नहीं दिता, सरकारां ने कदे उन्हें दस्या नहीं कि तू किन्नी पंजाबी च, जे ठेठ पंजाबी च कहिए कि पंजाब दे किसान नूं ये दस्या ही नहीं गया, उन्हें एहसास ही नहीं कराया गया कि तू झोटे दे सिर वर्गी धरती का मालक है, जिहड़ी 1 साल च 150 मन दाने पैदा कर देंदी है, 90 मन झोना 60 मन कणक अज भी पैदा करती है धरती सर, पर उन्हूं उहदी किस्मत ही छड़ दिता गया, उन्हूं कोई हाँ PAU बनाती पंजाब एग्रीकल्चर यूनिवर्सिटी, पर कोई फंड नहीं दिते, उन्हां तो तनखाहां नहीं दित्तियां जांदियां सी, खोजां किहड़ियां करन। हालात ये आ गए कि PAU खुद एक लाइबिलिटी बन गई, कोई ध्यान नहीं दिता किसी ने। मैं खुद पिंडां चों आया, असी भी हर तरह की खेती की है, कुछ खेती के बदलाव भी देखे ने, पहला नरमा भी बीजते रहे हैं साड़ी बैल्ट च, असी
नरमे ते स्प्रेयां खुद भी कीतियां होईयां ने सर। उस वेले रोगोर जां मोनोक्रोटोफास जिहड़ी कि पूरी दुनिया च बैन है, वह स्प्रेयां असीं करदे रहे सर। सानूं कोई दसण ही नहीं आया कि इन्नी खतरनाक चीज़ है। अज भी जदों साडा किसान तुसीं जाके कदे पिंडां जांदे आ हत्थ मिलाउंदे आ जिहड़े प्यार नाल, किसी के हाथ हरे रंग के होंगे ने, यदा मतलब प्रदान पा के आया वो, ये दस सकते ने बैंच वाले के प्रदान की होंगी है, तो प्रदान नाल हाथ हरे रंग के हो जाते हैं, ये दस सकते ने ए सी कमरे च बैठने वाले करोड़ करोड़ दी गड्डियां च बैठने वाले, इन्हों नहीं पता सर। उहदी किसे ने नहीं सुनी, वो आपकी मर्जी नाल पुछ पछा के काम करता रहा कि बीजी है कि मिर्चा ला लें, मिर्चा वधिया हो गई, हरेक ने मिर्चा ला लिया, अगले साल रेट घट गया, किस कोई दसण नहीं आया उत्थे कि स्प्रे केड़ी करनी है, केड़ी सुंडी लग गई। हाँ इन्ना कि जरूर हुंदा रहा कि केड़ी स्प्रे चो किन्ने पैसे बचते हैं, तो केड़ा बी नकली है जिन्हों दे के सानू पैसे बचते हैं, तो किसान चिट्टी मक्खी नाल भावें जिन्ने मर्जी नरमा मर जाए, जिन्ने मर्जी खुदकुशियां करन, पर पैसे सानू चाहिए है, तो वह पैसे भी नाकियां ते इनोवा गड्डिया चो फड़े गए थे सर। थोड़े हल्के च ही नाका लगे हुआ सी, मैं झूठ नहीं बोलता, ये रिकॉर्ड ते है सर। नकली बी ते सौदा करते रहे, नकली स्प्रेयां ते सौदा करते रहे, वो मरे खपे, कोई उहदे वल ध्यान नहीं दिता किसी ने। खेती दे तकनीकां बदल गई, साडी धरती दे विच कोई उपजाऊ शक्ति की कमी नहीं आई, स्पीकर साहब लोग मेहनती ने, लोगों की मेहनत कोई कमी नहीं, मौसम बहुत कमाल है, सानू मौसम च कोई बहुत बड़ा बदलाव नहीं आया, पर क्योंकि खेती करने के तरीके बदल गए, साडे किसान नू अपडेट नहीं किया गया, हुण बी बीजण के तरीके बदल गए, फसल बीजण के तरीके बदल गए, इको फसल नू बीजण के तीन तीन तरीके ने जी, स्प्रे करने के तरीके बदल गए, पानी लाने के तरीके बदल गए, कित्थे पानी लाने के जिहड़े तरीके से खूहां राही हुंदा सी, जिहदे बारे धनी राम चात्रक ने लिखिया कि ककरी रात सियाल दी धरती सुन मसान, पिछले पैर तरेल दे मोती जमदे जान, इस वेले जां जागदे तारे विच असमान, जां कोई करदा भगत जन खूहे ते इशनान, खलकत सुती अंदरी निगियां बुकलां तान, जे मूँह कढ़ीए बुकलों पाला आवे खाण, जा फिर इस वेले जागदा कोई किस्मत दा बली किसान, पानी लाउंदिया हाथ पैर जिहदे नीले हुंदे जाण। सो सीएम ने काफ़ी सारे मुद्दों का जिक्र किया है, ये सिर्फ छोटा जहा हिस्सा जो है असी थानू सुनाया, जिस दे विच उन्होंने विरोधियों के उत्ते सवाल चुके ने कि उन्होंने किसानों की सारनी लई होर भी काफ़ी सारे मुद्दों का उन्हां वालों जो है वह जिक्र किया गया। तो इस पूरे मुद्दे पर चर्चा करने लिए साडे नाल खास मेहमान जुड़ गए ने, उन्हां दा रुख करांगे। साडे नाल बीजेपी दे वलों दी इकबाल सिंह जी जुड़ गए ने, श्रोमणी अकाली दल वलों परमवीर सिंह साडे नाल जुड़ गए ने, थोड़े दोहां दा बहुत बहुत स्वागत है। बाकी मेहमान भी साडे नाल जुड़नगे कांग्रेस ते आम आदमी पार्टी वलों, उन्हां दा भी रुख करांगे। परमवीर जी, जे गल कीती जावे तां अज मुख्यमंत्री ने सदन दे विच जो भाषण दिता, जो उन्होंने संबोधन किया राज्यपाल के भाषण के उत्ते जवाब दे रहे सन, उन्होंने काफ़ी सारे मुद्दों का जिक्र किया। असी पहला किसानों तो ही शुरू कर लेने हैं, किसानों तो उन्होंने कहा कि पहलिया सरकार उन्होंने किसानों वाल ध्यान ही नहीं दिता, किसानों जागरूक करन दी कोशिश ही नहीं की गई, कदे किसानों के नाल मुलाकात ही नहीं की गई पहलिया सरकार के वलों की, जे की होंगी तो किसान जो है वह फसली चक्कर तो निकलिया हुंदा, वह जागरूक हुंदा, उसनू पता हुंदा कि साडी जमीन साडा वातावरण जिहड़ा है वह किहड़ियां फसलां नू सपोर्ट करता है, किस तरह के नाल खेती के नवे तरीके जो ने अपनाए जा सकते हैं, की कहोगे इस ते? देखो गुरप्रीत जी, पंजाब की अज बदकिस्मती ये है भी सानू एक यह जी सरकार मिली है जिहड़ा पंजाब दे अज या आने वाले पंजाब की गल नहीं करना चाहती, पर जो पंजाब दे विच पिछले दहाकियां च हो चुके हैं, सिर्फ ओही दूषणबाजी बार बार पंजाब दे लोकां नू सुनाई जा रही है, जिदे तो पंजाब दे लोग भी अक गए ने, क्योंकि पंजाब दे लोकां ने जिहड़ी सरकार चुनी सी ओह उन्होंने अपना अज सवारन लई ते आने वाला समा जिहड़ा पंजाब दा है, इन्हां दे जो कहने सी भी असीं रंगला पंजाब बनावांगे, इन्हां ने जिहड़े वादे कीते सी ओह वादिआं दे देखदे हुए लोकां ने इन्हां नू चुनिआ सी। हुण
गल करिए साडे किसान भरावां दी तां इह ओही आम आदमी पार्टी है जिन्हां दे सुप्रीमो अरविंद केजरीवाल ने कहा सी वी साडी सरकार तो आ तो बाद जे कोई भी साडा किसान भरा आत्महत्या करदा तां ओहदी जिम्मेवारी सरकार दी होएगी। और अज जो पंजाब दे हालात ने सरकार आन तो बाद किन्ने सौ जिहड़े साडे किसान भरा ने ओह सुसाइड कर चुके ने, ओहदे लई सरकार ने अज तक कोई ओहदे दे उपर डिबेट नहीं कीती, ओह आंकड़े अज तक कदी दसे ही नहीं और उनके उपर गल करन तो हमेशा भजदी रही है। और देखो ये ओही सरकार है जिहड़ी कहिंदी है वी फसली चक्कर दे विचों किसान नूं कढ़न लई पुरानियां सरकारां ने कुछ नहीं कीता। मैं इन्हां तों पुछना चाहुंदा इन्होंने तो वादा किया मूंगी की जी फसल है तुसी लाओ किसान भरावो तो असी सारी फसल MSP से चकांगे जी। और मेरे को डाटा पे है जिहड़ा कहिंदा है भी 91% जी मूंगी है वो प्राइवेट प्लेयर्स MSP के रेट तो घट मजबूरी दे विच साडे किसान भरावां नूं वेचनी पई क्योंकि सरकार दे कोल कोई खरीदन दे लई मूंगी खरीदन दे लई जां मूंगी का रेट देन लई कोई इन्हां दे कोल फाइनेंस नहीं इन्हां ने उपलब्ध कराया और साडे किसान भरावां दी मूंगी उत्थे सेंटरां दे विच रुलदी रही और उन्हां नूं बेचारियां नूं प्राइवेट प्लेयर्स नूं बेचनी पई। तां सारे नाल वड्डा त्रासदी जिहड़ी अज पंजाब दे किसान नहीं पंजाब दे लोक जिहड़े भोग रहे ने उह इह है कि इक इही जी सरकार साडे पंजाब दे विच आ गई है जो पंजाब दी अज और पंजाब दे आउण वाले कल दी गल नहीं करेगी पर पंजाब दे पिछले दहाके च जो होया बार बार ओदी गल कर रही है। लोगों ने इन्हां नूं पंजाब दा आने वाला कल सुधारन लई चुनिया सी जिहदे उपर ये सरकार भज रही है और ना ही किसी मुद्दे दे उपर गल करना चाहती है। ठीक है, सो तुसी कह रहे हो कि भविख की गल छड़ के भूतकाल दीयां गल्लां चोनियों कीतियां जा रही ने BJP वालों। साडे नाल इकबाल सिंह जी जुड़े ने। इकबाल सिंह जी तुसी किस तरह दे नाल देखदे हो CM वालों जो अज जिक्र किया गया उन्होंने पुरानियां जिन्नियां भी सरकारां रहियां उन्होंने उत्ते कई सारे इल्जाम लगाए ने कि ना किसानों नूं नहरी पानी समय सिर पता लगता सीगा। उन्होंने एक गल का होर जिक्र किया कि असी तां पंजाब नूं जो है बिजली कटा तो ही मुक्त कर दिता है, हुण पंजाब दे विच जो है बिजली निर्विघन आ रही है। कोई गल है भगवंत मान जी सिर्फ झूठ ते झूठ तो सिवा कुछ नहीं बोल रहे। मैं सब तो पहला तो यह गल पुछनी चाहवागा हूँ नुमाइंदा इन्हों का बैठा नहीं भी इन्होंने 1500 रुपया पराली की सांभ संभाल ली। इन्होंने कहा कि भी असी हर किसान को 1500 एकड़ देवे, वो कितने गया? वो ड्रामेबाजी करी जाते हैं, कभी कहते केंद्र सानू दे, कभी कहते दिल्ली वाले साडा हिस्सा पाउणगे, किसी ने 1 रुपया भी दिता इन्होंने। जिहड़ी मूंगी वाली गल परमवीर जी ने दसती जी, अज जे इन्होंने सही तरीके मूंगी बीजी होंगी तो अज उस तो वध मूंगी बीजी जाती, अज रकबा घट गया। इन्होंने फसली चक्कर ये कहते पिछलियां सरकारां ने फसली चक्कर नहीं बनाया तो इन्होंने की उपराला किया फसली चक्कर जो कढ़न दा? उही उही दोने तिने फसलां अज बीजिया जा रही ने, उही दो तिने फसलां पहला बीजिया जाते सी। मैं मानता पिछलियां सरकारां च कमियां सीगियां पर जो ये सरकार कर रही है ये बिना सारा कुछ झूठ दे सिर ते है। इन्हों का अपना सुप्रीमो झूठा है जिहड़ा कि अपने बच्चों की कसम चक के मुकर गया, उन्हों तो सच की आस कर सकते हैं जी। हर पासे इन्हों का बुरा हाल है, किसानों के नाते ये लोगों को बेवकूफ बनाने की कोशिश कर रहे हैं, अज लोकतंत्र का गला घुट रहे हैं। पंजाबी जिहड़ा सिरमौर अखबार है अजीत उहदे नाल ये धक्का कर रहे हैं, उहदे पत्रकारां नूं असैंबली च नहीं वड़न दिता जा रहा, लॉ एंड आर्डर की पिटीशन ਤੁਹਾਡੇ ਸਾਹਮਣੇ ਹੈ, ਜੋ ਹਾਲਾਤ ਨੇ ਕਤਲ ਹੋ ਰਹੇ ਨੇ, ਫਰੋਤੀਆਂ ਮੰਗੀਆਂ ਜਾ ਰਹੀਆਂ ਨੇ, ਜੇਲ੍ਹਾਂ 'ਚ ਬੈਠੇ ਲੋਕ ਕਤਲ ਕਰ ਰਹੇ ਨੇ ਅਤੇ ਉਹਨਾਂ ਦੇ ਜਿਹੜੇ ਜ਼ਿੰਮੇਵਾਰ ਬੰਦੇ ਨੇ ਉਹਨਾਂ ਦੀਆਂ ਦੂਜੇ ਦਿਨ ਜ਼ਮਾਨਤਾਂ ਹੋ ਜਾਂਦੀਆਂ ਨੇ। ਇਹ ਕਿਸ ਤਰ੍ਹਾਂ ਦਾ ਰਾਜ ਹੈ? ਇਹ ਕਿਸ ਨਿਵੇਸ਼ ਦੀ ਜਿਹੜੀ ਗੱਲ ਹੈ, ਇਹ ਮੁੱਖ ਮੰਤਰੀ ਸਾਹਿਬ ਨਿਵੇਸ਼ ਨਿਵੇਸ਼ ਕਰਦੇ ਰਹੇ ਨੇ, ਗੱਲ 2.5 ਲੱਖ ਕਰੋੜ ਦਾ ਨਿਵੇਸ਼ ਤਾਂ ਪੰਜਾਬ ਦੇ ਸਨਅਤਕਾਰ UP ਜਾ ਕੇ ਕਰ ਰਹੇ ਨੇ, ਉੱਥੇ UP 'ਚ 7 ਲੱਖ ਤੋਂ 33 ਲੱਖ 'ਤੇ ਪਹੁੰਚ ਗਿਆ, ਇੱਥੇ 2.5 ਲੱਖ ਤੋਂ ਵਾਪਸ ਚਲਾ ਗਿਆ। ਸ਼ਰਾਬ ਦੀ ਪਾਲਿਸੀ ਜਿਹਨਾਂ ਨੇ ਬੁਰਾ ਹਾਲ ਕਰਤਾ, ਜੇ ਇਹ ਇੰਨੇ ਚੰਗੇ ਨੇ ਜਿਹੜੀ ਸ਼ਰਾਬ ਦੀ ਪਾਲਿਸੀ ਦਿੱਲੀ ਬਣਾਈ ਸੀ ਉਹੀ ਇਹਨਾਂ ਨੇ ਪੰਜਾਬ 'ਚ ਬਣਾਈ, ਦਿੱਲੀ 'ਚ ਇਨਕੁਆਇਰੀ ਸ਼ੁਰੂ ਹੋ ਗਈ ਉੱਥੇ ਵਾਪਸ ਲੈ ਲਈ ਅਤੇ ਇੱਥੇ ਪੰਜਾਬ 'ਚ ਵਾਪਸ ਨਹੀਂ ਲਈ ਕਿਉਂਕਿ ਪੰਜਾਬ 'ਚੋਂ ਪੈਸੇ ਇਕੱਠੇ ਕਰ ਰਹੇ ਨੇ। ਰੇਤੇ ਦਾ ਉਹ ਹਾਲ ਹੈ, ਰੇਤਾ ਕਹਿੰਦੇ ਅਸੀਂ 5.5 ਰੁਪਏ ਦੇਵਾਂਗੇ, 5.5 ਰੁਪਏ ਤਾਂ ਆਪ ਲੈਣ ਲੱਗ ਗਏ ਜਿਹੜੇ ਜਿਹਨੇ ਜਿਹਨੂੰ ਲੋੜ ਹੈ, ਜਿਹਨੇ ਕੋਈ ਕੰਸਟਰਕਸ਼ਨ ਕਰਨੀ ਹੈ ਗਰੀਬ ਬੰਦੇ ਨੇ, ਉਹਦਾ ਰੇਤਾ ਅੱਜ ਵੀ 40 ਰੁਪਏ ਮਿਲ ਰਿਹਾ। ਮੈਂ ਖੁਦ ਅੱਜ 36 ਰੁਪਏ ਰੇਤਾ ਲਿਆ, ਉਹ ਵੀ ਲਿਆ। ਪਰ ਇਕਬਾਲ ਜੀ ਜੇ ਗੱਲ ਕੀਤੀ ਜਾਵੇ, ਇਕਬਾਲ ਜੀ ਮੈਂ ਤੁਹਾਨੂੰ ਰੋਕਣਾ ਚਾਹਾਂਗਾ, ਇੱਕ ਛੋਟਾ ਜਿਹਾ ਸਵਾਲ ਹੈ। ਗੱਲ ਕੀਤੀ ਜਾਵੇ ਜਿਸਦਾ ਜ਼ਿਕਰ ਮੁੱਖ ਮੰਤਰੀ ਦੇ ਵੱਲੋਂ ਦੀ ਕੀਤਾ ਗਿਆ,
इकबाल जी उन्होंने कहा कि असी तो पब्लिक माइंड शुरू कर दिया, असी सरकारी खड्डा शुरू कर दतिया रेते दियां, पिछलियां सरकारां तां ओह वी नहीं कर सकियां। देखो खड्डा पिछे भी चलदियां सी, पिछे लोगों ने गलतियां कीतियां तां लोगों ने इन्हां नूं बदला लई चुनिया, इन्हां नूं एड्डा वड्डा मैंडेट दिता कि वह गलतियां ना होण, इह पंजाब दा भविख सवरनगे, पर इह तां पंजाब दा भविख विगाड़न लगे हुए ने। इन्हां दी अपनी आप करप्शन हो रही है, विजय सिंगला हो गया इन्हां दा, इन्हां दा सरारी हो गया, इन्हां दा अमर रतन हो गया, ਉਹ ਦਿੱਲੀ 'ਚ ਸਿਸੋਦੀਆ ਜੀ ਹੋ ਗਏ, ਸਤਿੰਦਰ ਜੈਨ ਹੋ ਗਏ। ਦੇਖੋ ਸੀ ਕਹਾਣੀ ਦੀ ਗੱਲ ਹੈ, ਸਤਿੰਦਰ ਜੈਨ 6 ਮਹੀਨੇ ਜੇਲ੍ਹ 'ਚ ਰਿਹਾ, ਉਹਦੇ ਤੋਂ ਅਸਤੀਫਾ ਨਹੀਂ ਲਿਆ। ਹੁਣ ਜਦੋਂ ਹਾਲਾਤ ਇਹੋ ਜਿਹੇ ਬਣ ਗਏ ਵੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਸਬੂਤ ਇਕੱਠੇ ਹੋ ਗਏ, ਤਾਂ ਸਿਸੋਦੀਆ ਤੋਂ ਵੀ ਅਸਤੀਫਾ ਦਵਾਤਾ ਅਤੇ ਸਿੰਗਲਾ ਤੋਂ ਵੀ, ਉੱਥੋਂ ਸਤਿੰਦਰ ਜੈਨ ਤੋਂ ਵੀ ਅਸਤੀਫਾ ਦਵਾਤਾ। ਪੰਜਾਬ 'ਚ ਜਿਹੜਾ ਫੌਜਾ ਸਿੰਘ ਸਰਾਰੀ ਇਹਨਾਂ ਦਾ ਮੰਤਰੀ ਸੀ, ਉਹਦੀ ਆਡੀਓ ਸ਼ਰੇਆਮ ਵਾਇਰਲ ਹੋਈ, ਜਿਹਦੇ ਵਿੱਚ ਕਲੀਅਰ ਕੱਟ ਸਾਫ਼ ਪਤਾ ਲੱਗਦਾ ਕਿ ਉਹ ਇੱਕ ਸਾਜਿਸ਼ ਰਚ ਰਿਹਾ ਠੇਕੇਦਾਰਾਂ ਤੋਂ ਪੈਸੇ ਕਿਵੇਂ ਐਕਸਟੋਰਸ਼ਨ ਕਰਨੀ ਆ, ਅਤੇ ਉਹ 'ਤੇ ਕੋਈ ਐਕਸ਼ਨ ਨਹੀਂ ਲਿਆ ਗਿਆ। 4 ਮਹੀਨੇ ਉਹਨੂੰ ਬਚਾਉਂਦੇ ਰਹੇ ਨੇ, ਅਤੇ ਬਾਅਦ 'ਚ ਜਦੋਂ ਆ ਹੁਣ ਹਾਲਾਤ ਇਹੋ ਜਿਹੇ ਹੋਏ ਨੇ, ਅੱਗੋਂ ਇਲੈਕਸ਼ਨ ਆ ਰਹੀ ਹੈ ਜਲੰਧਰ ਦੀ, ਉਹਦੇ ਕਾਰਨ ਇਹ ਥੋੜ੍ਹਾ ਬਹੁਤਾ ਹੁਣ ਇਹ ਮਿੱਟੀ ਪਾ ਰਹੇ ਗੋਂਗਲਾਂ 'ਤੇ, ਅਤੇ ਉਹਦੇ ਕੋਲੋਂ ਅਸਤੀਫਾ ਲੈ ਲਿਆ। ਅਸਤੀਫਾ ਵੀ ਉਹਨੇ ਇਹ ਕਹਿ ਕੇ ਦਿੱਤਾ ਕਿ ਮੈਨੂੰ ਘਰੇਲੂ ਕੰਮ ਨੇ। ਜੇ ਇੰਨੇ ਸੱਚੇ ਸੀ ਤਾਂ ਫੌਜਾ ਸਿੰਘ ਸਰਾਰੀ 'ਤੇ ਕੇਸ ਕਿਉਂ ਨਹੀਂ ਦਰਜ ਕੀਤਾ? ਅਮਿਤ ਰਤਨ ਨੂੰ ਬਚਾਉਣ ਦੀ ਇਹਨਾਂ ਨੇ ਭਰਪੂਰ ਕੋਸ਼ਿਸ਼ ਕੀਤੀ, ਉਹਨੂੰ ਪਿਛਲੇ ਦਰਵਾਜ਼ੇ 'ਚੋਂ ਸਰਕਟ ਹਾਊਸ 'ਚੋਂ ਬਾਹਰ ਕੱਢਿਆ, ਜਦੋਂ ਦਬਾਅ ਪਿਆ ਤਾਂ ਉਹਦੇ ਪਰਚਾ ਦਰਜ ਕੀਤਾ। ਇਹ ਕਿੱਧਰ ਦੇ ਇਮਾਨਦਾਰ ਨੇ, ਕੱਟੜ ਭ੍ਰਿਸ਼ਟਾਚਾਰੀ ਸਾਬਤ ਹੋ ਰਹੇ ਨੇ ਇਹ। ਪਿਛਲੀਆਂ ਸਰਕਾਰਾਂ 'ਤੇ ਦੋਸ਼ ਲਾ ਕੇ ਬਰੀ ਨਹੀਂ ਹੋ ਸਕਦੇ, ਇਹਨਾਂ ਨੂੰ ਆਪ ਨੂੰ ਸਹੀ ਹੋਣਾ ਪਊਗਾ। ਜੋ ਹਾਲਾਤ ਅੱਜ ਪੰਜਾਬ ਦੇ ਨੇ, ਕਿਸੇ ਨੇ ਸੋਚਿਆ ਨਹੀਂ ਸੀ, ਲੋਕ ਵੀਡੀਓ ਪਾ ਪਾ ਕੇ ਇਹਨਾਂ ਨੂੰ ਕੋਸ ਰਹੇ ਨੇ, ਅਤੇ ਜੋ ਸਰਕਾਰ ਪੰਜਾਬ ਦੇ ਹਾਲਾਤ ਕਰ ਰਹੀ ਹੈ, ਠੀਕ ਹੈ, ਕਹਿੰਦੇ ਸੀ ਅਸੀਂ ਨੌਕਰੀਆਂ ਬਾਹਰ ਲਿਆਉਣ ਦੇਵਾਂਗੇ, ਇਹ ਆਪ ਤਾਂ ਨੌਕਰੀਆਂ ਪੰਜਾਬ ਤੋਂ ਬਾਹਰ ਲਿਆਉਣ ਦੇ ਰਹੇ ਨੇ, ਠੀਕ ਹੈ, ਬਾਹਰੋਂ ਲਿਆ ਕੇ ਅੰਗਰੇਜ਼ ਵੀ ਨੌਕਰੀ ਉੱਤੇ ਕਰਨਗੇ, ਪੰਜਾਬੀ ਤਾਂ ਪੂਰੇ ਨਹੀਂ ਹੋਣੇ, ਇੰਨੀਆਂ ਨੌਕਰੀਆਂ ਦੇਵਾਂਗੇ। ਜਿੰਨੀਆਂ ਵੀ ਇਹਨਾਂ ਨੇ ਨੌਕਰੀਆਂ ਦਿੱਤੀਆਂ, ਉਹ ਜੋ 60% ਨੌਕਰੀਆਂ ਪੰਜਾਬ ਤੋਂ ਬਾਹਰ ਲਈਆਂ ਸਟੇਟਾਂ ਦੇ ਲੋਕਾਂ ਨੇ ਲਈਆਂ ਨੇ, ਜਿਹੜੇ ਇਹਨਾਂ ਨੇ, ਠੀਕ ਹੈ ਠੀਕ ਹੈ ਇਕਬਾਲ ਜੀ, ਪੰਜਾਬ ਜਿਹੜੀ ਸਰਕਾਰ ਦਿੱਲੀ ਦੇ ਲੋਕਾਂ ਕੋਲ ਗਹਿਣੇ ਪਾ ਦਿੱਤਾ, ਠੀਕ ਹੈ, ਜਿਹੜਾ, ਠੀਕ ਹੈ ਸਰ, ਮੈਂ ਤੁਹਾਡੇ ਕੋਲ ਦੁਬਾਰਾ ਆਵਾਂਗਾ। ਕੈਬਨਿਟ ਰੈਂਕ ਦੀ ਮੀਟਿੰਗਾਂ ਤੱਕ ਜਿਹੜੇ ਕੈਬਨਿਟ ਸੈਕਟਰੀ ਰੈਂਕ ਦੇ ਅਫਸਰ ਨੇ, ਉਹਨਾਂ ਦੀ ਮੀਟਿੰਗਾਂ 'ਚ ਬੈਠਦਾ। ਜਿਹੜਾ ਪੰਜਾਬ ਬਿਜਲੀ ਬੋਰਡ ਹੈ, ਉਹ ਅਨੁਪਮ ਜੋਸ਼ੀ ਦੇ ਅੰਡਰ ਕਰਤਾ, ਠੀਕ ਹੈ, ਉਹਦੀ ਜੀ ਉਹਦੇ ਲਈ ਜਿਹੜੇ ਅਫਸਰ ਨੇ ਪੰਜਾਬ ਬਿਜਲੀ ਬੋਰਡ ਦੇ, ਉਹਨਾਂ ਨੇ ਐਸੋਸੀਏਸ਼ਨ ਨੇ ਮੀਟਿੰਗ ਕਰਕੇ ਸੀਐਮ ਨੂੰ ਚਿੱਠੀ ਲਿਖੀ ਹੈ ਵੀ ਇਹਨੂੰ ਇੱਥੋਂ ਕੱਢਿਆ ਜਾਵੇ, ਜਿਹੜੇ ਬੰਦੇ ਨੂੰ, ਜਿਹੜਾ ਸਭ ਤੋਂ, ਠੀਕ ਹੈ ਠੀਕ ਹੈ ਇਕਬਾਲ ਜੀ। ਸੋ ਕਾਫੀ ਸਾਰੇ ਐਲੀਗੇਸ਼ਨ ਨੇ ਜੋ ਤੁਸੀਂ ਸਰਕਾਰ ਉੱਤੇ ਲਗਾ ਰਹੇ ਹੋ ਕਿ ਜੀ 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 ਇਕਬਾਲ ਜੀ, ਤੁਸੀਂ ਕਾਫੀ ਸਾਰੇ ਐਲੀਗੇਸ਼ਨ ਲਗਾ ਰਹੇ ਹੋ। ਆਮ ਆਦਮੀ ਪਾਰਟੀ ਦੇ ਬੁਲਾਰੇ ਹਲੇ ਜੁੜੇ ਨਹੀਂ ਨੇ, ਉਹਨਾਂ ਨਾਲ ਵੀ ਚਰਚਾ ਕਰਾਂਗੇ। ਕਾਂਗਰਸ ਵੱਲੋਂ ਰਾਣਾ ਬਲਜੀਤ ਸਾਡੇ ਨਾਲ ਜੁੜੇ ਨੇ, ਰਾਣਾ ਜੀ ਤੁਹਾਡਾ ਸਵਾਗਤ ਹੈ। ਰਾਣਾ ਜੀ, ਗੱਲ ਕੀਤੀ ਜਾਵੇ ਸੀਐਮ ਦੀ, ਤੁਸੀਂ ਸਪੀਚ ਸੁਣੀ ਹੋਵੇਗੀ, ਉਹਨਾਂ ਨੇ ਇੱਕ ਵਾਰ ਮੁੜ ਤੋਂ ਕਾਂਗਰਸ 'ਤੇ ਵੀ ਨਿਸ਼ਾਨਾ ਸਾਧਿਆ, ਹਾਲਾਂਕਿ ਇਕੱਲੇ ਉੱਥੇ ਸੁਖਪਾਲ ਖਹਿਰਾ ਹੀ ਸਨ। ਉਹਨਾਂ ਨੇ ਸੁਖਪਾਲ ਖਹਿਰਾ ਨੂੰ ਵੀ ਇਹ ਕਿਹਾ ਕਿ ਤੁਸੀਂ ਜਦੋਂ ਬਾਹਰ ਹੀ ਜਾਓਗੇ ਉਦੋਂ ਹੀ ਪੰਜਾਬ ਦੇ ਵਿਕਾਸ ਦੀ ਗੱਲ ਹੋਵੇਗੀ, ਨਹੀਂ ਤਾਂ ਤੁਸੀਂ ਤਾਂ ਸਿਰਫ ਟਵੀਟ ਕਰਦੇ ਰਹਿੰਦੇ ਹੋ। ਕਿਵੇਂ ਦੇਖਦੇ ਹੋ? ਇੱਕ ਗੱਲ ਹੋਰ ਉਹਨਾਂ ਨੇ ਕਹੀ ਕਿ ਜਦੋਂ ਦੇ ਅਸੀਂ ਆਮ ਘਰਾਂ ਦੇ ਲੋਕ ਚੁਣ ਕੇ ਆਏ ਹਾਂ ਕਾਂਗਰਸ ਵਾਲਿਆਂ ਤੋਂ ਜਾਂ ਹੋਰ ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਇਹਨਾਂ ਤੋਂ ਹਜ਼ਮ ਹੀ ਨਹੀਂ ਹੋ ਰਹੀ ਸਾਡੀ ਜਿਹੜੀ ਕਾਮਯਾਬੀ ਹੈ ਜਦੋਂ ਅਸੀਂ ਪੰਜਾਬ ਨੂੰ ਸੁਧਾਰਨ 'ਚ ਲੱਗੇ ਹੋਏ ਹਾਂ। ਦੇਖੋ ਜੀ, ਸਭ ਤੋਂ ਪਹਿਲੀ ਤਾਂ ਗੱਲ ਇਹ ਆ ਵੀ ਜਦੋਂ ਕੋਈ ਵੀ ਪਾਰਟੀ ਨੂੰ ਲੋਕ ਰੂਲਿੰਗ ਚੁਣਦੇ ਆ ਤੇ ਦੂਜੀ ਆਪੋਜੀਸ਼ਨ 'ਚ ਆਉਂਦੀ ਆ, ਤਾਂ ਆਪੋਜੀਸ਼ਨ ਦਾ ਨੈਚੁਰਲੀ ਇੱਕ ਫਰਜ਼ ਬਣ ਜਾਂਦਾ ਕਿ ਉਹਨਾਂ ਦੇ ਜੋ ਨਾਕਾਮੀਆਂ ਉਹਨਾਂ ਦੇ ਸਾਹਮਣੇ ਲਿਆਉਣੀਆਂ। ਭਗਵੰਤ ਮਾਨ ਦੇ ਵਿੱਚ ਕੱਲ੍ਹ ਤੁਸੀਂ ਦੇਖਿਆ ਹੋਣਾ ਅਗਰੈਸ਼ਨ ਕਿੰਨਾ ਸੀ ਉਹਨਾਂ ਨੂੰ, ਇਸ ਗੱਲ ਦਾ ਹੋਇਆ ਵੀ ਮੈਨੂੰ ਕੋਈ ਪੁੱਛੋ ਨਾ। ਜਦੋਂ ਬਾਜਵਾ ਸਾਹਿਬ ਨੇ ਲਾਅ ਐਂਡ ਆਰਡਰ ਦੀ ਗੱਲ ਕੀਤੀ, ਡਾਕਟਰ ਮਿਨਿਸਟਰ ਦੀ ਗੱਲ ਕੀਤੀ, ਤੇ ਉਹ ਕਿਵੇਂ ਪਏ? ਅਸੀਂ ਬਿਲਕੁਲ ਇਸ ਗੱਲ ਨੂੰ ਐਕਸੈਪਟ ਕਰਦੇ ਹਾਂ ਕਿ ਜਿਨ੍ਹਾਂ ਦੇ ਉੱਪਰ ਕਾਰਵਾਈ ਕਰਨੀ ਆ ਕਰੋ, ਬਟ ਤੁਸੀਂ ਕਿਸੇ ਦਾ ਕਰੈਕਟਰ ਅਸੈਸੀਨੇਸ਼ਨ ਨਾ ਕਰੋ ਬਿਨਾਂ ਗੱਲ ਤੋਂ ਹੀ ਕਹਿ ਕੇ ਵਿਜੀਲੈਂਸ ਦੀ ਚਾਂਸ। ਜੇ ਤੁਸੀਂ ਸਾਰਿਆਂ ਨੂੰ ਇੱਕ ਪਲੜੇ ਦੇ ਵਿੱਚ ਤੋਲਦੇ ਹੋ, ਤਾਂ ਜਿਵੇਂ ਪਹਿਲਾਂ ਬੀਜੇਪੀ ਦੇ ਬੁਲਾਰੇ ਨੇ ਆਖਿਆ, ਫੌਜਾ ਸਿੰਘ ਸਰਾਰੀ ਨੂੰ ਕਿਉਂ ਨਹੀਂ ਹੁਣ ਤੀਕਰ ਅੰਦਰ ਦਿੱਤਾ? ਜੇ ਤੁਸੀਂ ਗੱਲ ਕਰਦੇ ਹੋ ਉਹ ਸਿੰਗਲਾ ਫਿਰ ਨਾਲ ਕੁਰਸੀ ਦੇ ਉੱਪਰ ਬੈਠਾ ਹੁੰਦਾ। ਦੂਸਰੀ ਗੱਲ, ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਇਹ ਕਹਿ ਰਿਹਾ ਵੀ ਅਸੀਂ ਆਮ ਘਰਾਂ ਦੇ ਹਜ਼ਮ ਨਹੀਂ ਹੋ ਰਹੇ ਜੀ, ਆਮ ਘਰਾਂ ਦੇ ਭਾਵੇਂ ਬਿਲਕੁਲ ਨਹੀਂ, ਹੁਣ ਤੁਸੀਂ ਆਮ ਘਰਾਂ ਦੇ ਰਹੇ, ਤੁਸੀਂ ਖਾਸ ਘਰਾਂ ਦੇ ਹੋ। ਆਮ ਘਰਾਂ ਦੇ ਤੁਸੀਂ ਉਦੋਂ ਸੀ ਜਿੰਨਾ ਚਿਰ ਤੁਸੀਂ ਵੋਟਾਂ ਲੈਣੀਆਂ ਸੀ, ਹੁਣ ਤਾਂ ਤੁਸੀਂ ਖਾਸ ਨਾਲੋਂ ਵੀ ਵੱਧ ਗਏ। ਮੈਂ ਤਾਂ ਦੇਖਿਆ ਇੰਨੀ ਸਿਕਿਉਰਿਟੀ ਕਦੇ ਸਾਡੇ ਕਾਂਗਰਸ ਦੇ ਰਾਜ ਦੇ ਵਿੱਚ ਨਹੀਂ ਰਹੀ ਜਿੰਨੀ ਭਗਵੰਤ ਮਾਨ ਚੱਕੀ ਫਿਰਦਾ। ਕੈਪਟਨ ਅਮਰਿੰਦਰ ਸਿੰਘ ਕੋਲੇ ਸਿਕਿਉਰਿਟੀ ਹੁੰਦੀ ਸੀ, ਉਹਦੇ ਨਾਲ ਦੁੱਕੜੀ ਸਿਕਿਉਰਿਟੀ ਚੱਕੀ ਫਿਰਦਾ। ਮਾਤਾ ਜੀ ਪਹਿਲਾਂ ਆਮ ਘਰ ਦੇ ਸੀਗੇ, ਮਾਤਾ ਜੀ ਬੜੇ ਸਾਦੇ ਤੌਰ ਉੱਤੇ ਰਹਿੰਦੇ ਹੁੰਦੇ ਸੀ ਸਾਡੇ, ਉਹਨਾਂ ਦੇ ਵਿੱਚ ਦੇਖ ਲਓ ਹੁਣ ਤੁਸੀਂ ਆ ਕੁਣੀਆਂ ਤਿੱਕਰ ਸਿਆਉਣਾ ਆ ਗਿਆ। ਸਾਡੇ ਭੈਣ ਜੀ ਉੱਥੇ ਕਹਿੰਦੇ ਹੁੰਦੇ ਸੀ ਅਸੀਂ ਬੱਸਾਂ 'ਚ ਸਫ਼ਰ ਕਰਨ ਵਾਲੇ ਬੰਦੇ ਹਾਂ, ਅਸੀਂ ਤਾਂ ਜੀ ਆਈ ਬੱਸਾਂ 'ਚ ਤੁਰਿਆ ਕਰਾਂਗੇ, ਤਾਂ ਉਹਨਾਂ ਨਾਲ ਸਿਕਿਉਰਿਟੀ ਦੇਖ ਲਓ।
ਭਗਵੰਤ ਮਾਨ ਕਹਿੰਦਾ ਹੁੰਦਾ ਸੀ ਜੀ ਸਿਕਿਉਰਿਟੀ ਦੀ ਤਾਂ ਉਹ ਇਹਨਾਂ ਨੂੰ ਖਾਸ ਬੰਦਿਆਂ ਨੂੰ ਲੋੜ ਆ ਜਿਨ੍ਹਾਂ ਨੇ ਠੱਗੀਆਂ ਠੋਰੀਆਂ ਕੀਤੀਆਂ, ਅਸੀਂ ਤਾਂ ਆਮ ਘਰਾਂ ਦੇ, ਅਸੀਂ ਤਾਂ ਸਿੱਧੇ ਲੋਕਾਂ 'ਚ ਜਾਵੜਿਆ ਕਰਾਂਗੇ, ਅੱਜ ਕਿਉਂ ਨੀ ਲੋਕਾਂ ਦੇ ਵਿੱਚ ਜਾਂਦੇ? ਅੱਜ ਤੀਕਰ ਸਰਕਾਰਾਂ ਨਾਲੋਂ ਲੋਕਾਂ ਦਾ ਮੋਹ ਭੰਗ ਹੁੰਦੇ ਆਇਆ, ਪਰ ਮੋਹ ਭੰਗ 5-10 ਸਾਲ ਦੇ 'ਚ ਹੁੰਦੇ ਆਇਆ, 3 ਮਹੀਨਿਆਂ 'ਚ ਨੀ ਮੋਹ ਭੰਗ ਹੋ ਜਾਂਦਾ, ਵੀ ਸੰਗਰੂਰ ਵਾਲੇ ਨਤੀਜੇ ਵੀ ਤੁਸੀਂ ਦੇਖ ਲਏ। ਤੇ ਤੀਜਾ ਤੁਸੀਂ ਕੁਐਸਚਨ ਕੀਤਾ ਸਰਦਾਰ ਸੁਖਪਾਲ ਸਿੰਘ ਖਹਿਰਾ ਹੋਰਾਂ ਦਾ, ਜੀ ਜੀ ਸੁਖਪਾਲ ਸਿੰਘ ਖਹਿਰਾ ਦੇ ਉੱਪਰ ਕੁਲਦੀਪ ਸਿੰਘ ਧਾਲੀਵਾਲ ਨੇ ਗੱਲ ਕੀਤੀ ਕਿ ਤੁਸੀਂ ਰਾਮਗੜ੍ਹ ਦੇ ਵਿੱਚ ਨਜਾਇਜ਼ ਜ਼ਮੀਨ ਦੇ ਉੱਤੇ ਕਬਜ਼ਾ ਕਰੀ ਬੈਠੇ ਆ, ਤੁਹਾਡੇ ਸ਼ਰੀਕ, ਤੁਹਾਡੇ ਸ਼ਰੀਕ ਕਹਿਣ ਦਾ ਭਾਵ ਇਹ ਆ ਵੀ ਤੁਸੀਂ ਉਹਨਾਂ ਦੀ ਪ੍ਰੋਟੈਕਸ਼ਨ ਕਰ ਰਹੇ ਹੋ, ਤੁਹਾਡੇ ਵਿੱਚੋਂ ਆਓ ਲੋਕ। ਪਰ ਉਹਨਾਂ ਨੇ ਇਸ ਗੱਲ ਦੀ ਕਲੈਰਿਟੀ ਕਰਤੀ ਕਿ ਜੀ ਸਾਡੇ ਲੋਕ ਨਹੀਂ ਹੈਗੇ, ਉਹ ਲੋਕ ਪਿੰਡ ਦੇ ਲੋਕ ਆ ਤੇ ਉਹਨਾਂ ਦਾ ਕੇਸ ਚੱਲ ਰਿਹਾ ਤੇ ਉਹਨਾਂ ਦੇ ਉੱਤੇ ਕੋਈ ਧੱਕੇ ਨਾਲ ਜ਼ਮੀਨ ਵਿਹਲੀ ਵੀ ਨਹੀਂ ਕਰਾ ਸਕਦਾ। ਤੇ ਜਿੱਥੋਂ ਤੱਕ ਉਹਨਾਂ ਨੇ ਆਖਿਆ ਵੀ ਤੁਸੀਂ ਮੇਰੇ ਤੇ ਬਲੇਮ ਕਰ ਰਹੇ ਹੋ ਕਿ ਤੁਸੀਂ ਨੱਪੀ ਆ, ਤੁਹਾਡੇ ਪਰਿਵਾਰ ਨੇ ਨੱਪੀ ਆ, ਤਾਂ ਉਹਨਾਂ ਨੇ ਖੁੱਲ੍ਹ ਕੇ ਗੱਲ ਕਹਿ ਦਿੱਤੀ ਕਿ ਜੀ ਮੇਰੇ ਤੇ ਵੀ ਕਾਰਵਾਈ ਕਰੋ, ਟੀਮ ਬਣਾਓ, ਜਾਂਚ ਦੀ ਕਮੇਟੀ ਬਣਾਓ, ਤੇ ਜਿਹੜਾ ਆਪਣਾ ਲਵਲੀ ਯੂਨੀਵਰਸਿਟੀ ਵਾਲਾ ਉਹਦੇ ਤੇ ਵੀ ਬਣਾਓ, ਤੇ ਸੀਚੇ ਵਾਲਾ ਜਿਹੜਾ ਜ਼ਮੀਨ ਨੱਪੀ ਫਿਰਦੇ ਸੀਚੇ ਵਾਲਾ ਪਿੰਡ ਦੀ ਉਹਨਾਂ ਤੇ ਵੀ ਕਰੋ। ਭਗਵੰਤ ਮਾਨ ਨੂੰ ਜਦੋਂ ਇਸ ਗੱਲ ਦਾ ਜਵਾਬ ਨਹੀਂ ਆਇਆ ਤਾਂ ਉਹਨਾਂ ਨੇ ਅਗਰੈਸ਼ਨ ਦਿਖਾਇਆ। ਫਿਰ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਉਹਨਾਂ ਨੂੰ ਇਹ ਗੱਲ ਆਖੀ ਜੀ ਖਹਿਰਾ ਸਾਹਿਬ ਦੀ ਗੱਲ ਦਾ ਜਵਾਬ ਦੇ ਦਿਓ, ਕਹਿੰਦੇ ਜੀ ਖਹਿਰੇ ਦੀ ਤਾਂ ਮੈਂ ਗੱਲ ਦਾ ਜਵਾਬ ਹੀ ਨਹੀਂ ਦੇਣਾ। ਇਹ ਕੋਈ ਗੱਲ ਥੋੜ੍ਹੀ ਹੁੰਦੀ ਆ ਵੀ ਜੇ ਤੂੰ ਭਾਈ ਮੁੱਖ ਮੰਤਰੀ ਬਣ ਗਿਆ, ਬਾਦਲ ਵਾਲੇ ਵੀ ਐਂ ਕਹਿੰਦੇ ਹੁੰਦੇ ਸੀ ਵੀ ਸਾਡੇ ਤੋਂ ਕੋਈ ਸਵਾਲ ਨਾ ਪੁੱਛੋ। ਜੀ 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 ਬਾਦਲ ਪਰਿਵਾਰ ਵੀ ਗੱਲ ਕਹਿੰਦਾ ਹੁੰਦਾ ਸੀ ਸਾਡੇ ਤੋਂ ਸਵਾਲ ਨਾ ਪੁੱਛੋ, ਕੋਈ ਪਤਾ ਨਹੀਂ ਲੱਗਦਾ ਜੇ ਕਾਂਗਰਸੀਆਂ ਨੇ ਚੰਗੇ ਕੰਮ ਨਹੀਂ ਕੀਤੇ ਤਾਂ ਲੋਕਾਂ ਨੇ ਉਹਨਾਂ ਨੂੰ ਵਿਪਕਸ਼ ਚ ਪਾਤਾ, ਠੀਕ ਹੈ, ਤੇ ਜੇ ਤੁਸੀਂ ਚੰਗੇ ਕੀਤੇ ਤੁਹਾਨੂੰ ਭਾਈ ਸਰਕਾਰ ਚ ਲਿਆਂਦਾ, ਤੁਸੀਂ ਤਾਂ 70 ਸਾਲ ਦੀ ਰਾਜਨੀਤੀ ਬਦਲਣਾ ਸੀ, ਬਲਜੀਤ ਜੀ ਭ੍ਰਿਸ਼ਟਾਚਾਰ ਖਤਮ। ਬਲਜੀਤ ਜੀ ਇੱਕ ਹੋਰ ਸਵਾਲ ਹੈਗਾ, ਤੁਸੀਂ ਬਾਦਲ ਪਰਿਵਾਰ ਦਾ ਜ਼ਿਕਰ ਕੀਤਾ, ਸ਼੍ਰੋਮਣੀ ਅਕਾਲੀ ਦਲ ਦਾ ਜ਼ਿਕਰ ਕੀਤਾ, ਇਸ ਦੇ ਉੱਤੇ ਵੀ ਉਹਨਾਂ ਨੇ ਸਵਾਲ ਚੁੱਕੇ, ਉਹਨਾਂ ਨੇ ਕਿਹਾ ਕਿ ਪਹਿਲਾਂ SIT ਦੀ ਜਾਂਚ ਜਿਹੜੀ ਸੀਗੀ ਬੇਅਦਬੀ ਮਾਮਲਿਆਂ ਦੇ ਵਿੱਚ ਉਹ ਤੁਸੀਂ ਸਹੀ ਨਹੀਂ ਕੀਤੀ, ਕਾਂਗਰਸ ਸਰਕਾਰ ਅਤੇ ਅਕਾਲੀ ਜਿਹੜੇ ਸਨ ਉਹਨਾਂ ਦੀ ਮਿਲੀ ਭੁਗਤ ਸੀਗੀ, ਅਸੀਂ ਹੁਣ ਸਹੀ ਜਾਂਚ ਕਰ ਰਹੇ ਹਾਂ ਅਤੇ ਅਸੀਂ ਚਲਾਨ ਵੀ ਪੇਸ਼ ਕਰ ਦਿੱਤਾ ਜੋ ਥੋੜ੍ਹੇ ਦਿਨ ਪਹਿਲਾਂ ਫਰੀਦਕੋਟ ਅਦਾਲਤ 'ਚ ਪੇਸ਼ ਹੋਇਆ ਸੀ। ਗੱਲ ਸੁਣੋ ਜੀ, ਫਿਰ ਉਹੀ ਗੱਲ ਆ ਗਈ ਜੀ, ਸਾਡਾ ਜਿਹੜਾ ਮੁੱਖ ਮੰਤਰੀ ਸੀ ਕੈਪਟਨ ਅਮਰਿੰਦਰ ਸਿੰਘ, ਸਾਨੂੰ ਨਹੀਂ ਪਤਾ ਸੀ ਵੀ ਉਹ BJP ਦਾ ਮੁੱਖ ਮੰਤਰੀ ਬਣ ਕੇ ਕੰਮ ਕਰ ਰਿਹਾ, ਉਹ ਬਾਦਲ ਵਾਲਿਆਂ ਦਾ ਇੱਕ ਸਾਂਢ ਗਾਂਢ ਨਾਲ ਕੰਮ ਕਰ ਰਿਹਾ, ਉਸ ਬੰਦੇ ਨੇ ਗੁਟਕਾ ਸਾਹਿਬ ਦੀ ਹੱਥ ਦੇ ਸਹੁੰ ਝੂਠੀ ਖਾਧੀ, ਅਸੀਂ ਚੀਜ਼ ਨੂੰ ਉਸ ਚੀਜ਼ ਨੂੰ ਐਕਸੈਪਟ ਕਰਦੇ ਹਾਂ ਤੇ ਸਾਨੂੰ ਗੁਰੂ ਮਹਾਰਾਜ ਨੇ ਸਜ਼ਾ ਦੇ ਦਿੱਤੀ। ਮੈਂ 5 ਸਾਲ ਪਹਿਲਾਂ ਕਾਂਗਰਸ ਦੇ ਰਾਜ ਦੇ ਵਿੱਚ ਵੀ ਇੱਕ ਗੱਲ ਕਹਿਣਾ ਹੁੰਦਾ ਸੀ ਜੀ ਵੀ ਕੈਪਟਨ ਸਾਹਿਬ ਜੇ ਤੁਹਾਡੇ ਮਨ ਦੇ ਵਿੱਚ ਖੋਟ ਆਏ, ਈਵਨ ਦੋ ਵੈਨ ਕੈਪਟਨ ਅਮਰਿੰਦਰ ਸਿੰਘ ਇਜ਼ CM, ਵੀ ਜੇ ਕੈਪਟਨ ਸਾਹਿਬ ਤੁਹਾਡੇ ਮਨ ਦੇ ਵਿੱਚ ਖੋਟ ਆ, ਇੱਥੋਂ ਦੀ ਕਚਹਿਰੀ ਚੋਂ ਤਾਂ ਬੰਦਾ ਨਿਕਲ ਜਾਂਦਾ ਲਿਹਾਜ਼ਾ ਪਕਾ ਕੇ, ਪਰ ਗੁਰੂ ਦੀ ਕਚਹਿਰੀ ਚੋਂ ਨਹੀਂ ਬਚਦਾ, ਗੁਰੂ ਨੇ ਆਪਾਂ ਨੂੰ ਕੱਖੋਂ ਹੌਲੇ ਕਰ ਦੇਣਾ ਇਸ ਕੰਮ ਦੇ ਵਿੱਚ। ਤੁਸੀਂ ਉਹ ਦੇਖਿਆ ਤਾਂ ਗੁਰੂ ਨੇ ਆਪਦਾ ਕਚਹਿਰੀਆਂ ਦੀ ਸਜ਼ਾ ਤੋਂ ਮਾਫੀ ਮਿਲੀ ਕੀ ਹੋਣੀ ਆ, ਬਚਾ ਲਿਆ ਹੋਣਾ ਬਾਦਲਾਂ ਨੂੰ, ਪਰ ਗੁਰੂ ਨੇ ਸਜ਼ਾ ਦੇ ਦਿੱਤੀ ਸਾਰਿਆਂ ਨੂੰ। ਜਦੋਂ ਇਸ ਗੱਲ ਦਾ ਸਵਾਲ ਜਦੋਂ ਤੁਹਾਡੇ ਤੇ ਆਉਂਦਾ, ਭਾਈ ਤੁਹਾਨੂੰ ਲੋਕਾਂ ਨੇ ਸੱਤਾ 'ਚ ਬਿਠਾਇਆ, ਤੁਹਾਨੂੰ ਸਵਾਲ ਪੁੱਛਦੇ ਆ, ਜੇ ਅਸੀਂ ਕੰਮ ਨਹੀਂ ਕੀਤੇ ਸਾਨੂੰ ਸਾਈਡਲਾਈਨ ਕਰਤਾ ਲੋਕਾਂ ਨੇ, ਤੁਹਾਨੂੰ ਪਾਵਰ ਦੇ ਦਿੱਤੀ, ਆਮ ਘਰਾਂਿਆਂ ਨੂੰ ਪਾਵਰ ਦੇ ਦਿੱਤੀ, ਆਮ ਘਰਾਂ ਦੇ ਵੀ ਖਾਸ ਬਣ ਗਏ, ਜਿਹੜੇ ਟੀਚਰਾਂ ਨੂੰ ਕਹਿੰਦੇ ਸੀ ਜੀ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਸੜਕਾਂ ਤੇ ਕੁੱਟਦੇ, ਉਹਨਾਂ ਨੂੰ ਇਹੀ ਘੜੀਸੀ ਜਾਂਦੇ ਆ, ਜਿਹੜੀ ਗੱਲ ਕਰਦੇ ਸੀ ਹਵਾਰੇ ਹੋਰਾਂ ਦੀ ਇਹ ਗੱਲ ਕਰਦੇ ਸੀਗੇ, ਉਹਨਾਂ ਤੇ ਇਹਨਾਂ ਨੇ ਡਾਂਗਾ ਭਰਾਈਆਂ। ਕਹਿਣ ਦਾ ਮਤਲਬ ਇਹ ਦੂਜੇ ਤੇ ਪੱਲਾ ਝਾੜ ਕੇ ਖਿਹੜਾ ਨਹੀਂ ਛੁੱਟਣਾ, ਭਾਈ ਤੁਸੀਂ ਪਾਵਰ 'ਚ ਬੈਠੇ ਆ, ਯੂ ਸ਼ੁੱਡ ਬੀ ਆਨਸਰੇਬਲ ਟੂ ਏ ਪੀਪਲਸ, ਤੁਹਾਨੂੰ ਜਵਾਬ ਲੋਕਾਂ ਨੂੰ ਦੇਣਾ ਪੈਣਾ। ਤੇ ਗੱਲ ਇਹ ਵੀ ਚੋਰ ਦੀ ਦਾੜੀ 'ਚ ਚਿਣਕਾ, ਜਦੋਂ ਤੁਸੀਂ ਕਿਸੇ ਨੂੰ ਕਹਿ ਦਿਓ ਭਾਈ ਇੱਥੇ ਤੇਰੀ ਗਲਤੀ ਹੈ, ਫਿਰ ਉਹ ਵੀ ਭੜਕਦਾ। ਬਾਜਵਾ ਸਾਹਿਬ ਨੇ ਤਾਂ ਠੋਕ ਕੇ ਗੱਲ ਆਖੀ ਹੈ, ਲੈ ਵੀ ਭਾਈ ਕੀ ਤੂੰ ਗੱਲਾਂ ਕਰਦਾ, ਅੱਖਾਂ ਚੱਕਾਂ ਪਾ ਕੇ ਤੇਰੇ ਗੱਲ ਕਰਦੇ ਆ, ਜਿਹਨੇ ਕੀਤੀ ਹੈ ਕਰਪਸ਼ਨ ਦਿਓ ਉਹਨੂੰ ਅੰਦਰ, ਤੇ ਪਰ ਨਾਲ ਵਾਲਿਆਂ ਦਾ ਵੀ ਨੰਬਰ ਲਾਓ ਜਿਹੜੇ ਇੱਥੇ ਬੈਠੇ, ਜਿਹਨਾਂ ਨੂੰ ਸਾਈਡ ਤੇ ਭਾਈ ਬੈਠੇ ਹੋ। ਅੱਜ ਮੈਂ ਨੀ ਇਸ ਗੱਲ ਤੋਂ ਮੁਨਕਰ ਹੁੰਦਾ ਕਿ ਕਾਂਗਰਸ ਵੇਲੇ ਕਰਪਸ਼ਨ ਨਹੀਂ ਹੁੰਦੀ, ਹੁੰਦੀ ਸੀ, ਉਹੀ ਕੰਮ ਅੱਜ ਚੱਲੀ ਜਾਂਦਾ, ਰੇਤੇ ਦੀਆਂ ਖੱਡਾਂ ਵੀ ਉਵੇਂ ਚੱਲੀ ਜਾਂਦੀਆਂ ਜਿਵੇਂ ਕੈਪਟਨ ਚਲਾਉਂਦਾ ਸੀ, ਬਦਲੀਆਂ ਵੀ ਉਵੇਂ ਲੱਗ ਰਹੇ ਆ, ਅਫਸਰ ਜਿਵੇਂ ਕੈਪਟਨ ਲਾਉਂਦਾ ਸੀ, SSPਆਂ ਤੋਂ ਪੈਸੇ ਲੈ ਕੇ ਉਵੇਂ ਲੱਗ ਰਿਹਾ ਸਾਰਾ। ਮੇਰਾ ਜਵਾਬ ਲੈ ਲਿਓ ਜੀ। ਜੀ ਜੀ ਕੀ ਬਦਲਾ ਹੋਇਆ ਦੱਸੋ ਮੈਨੂੰ। ਅੱਜ ਉਹਨਾਂ ਨੇ ਗੱਲ ਕੀਤੀ G20 ਦੀ ਗੱਲ ਕੀਤੀ ਬਾਜਵਾ ਸਾਹਿਬ ਨੂੰ, ਭਗਵੰਤ ਮਾਨ ਨੂੰ ਗੱਲ ਆਖੀ ਬਈ ਜੀ ਤੁਹਾਡਾ MP ਉੱਥੇ ਜੇ ਕੈਂਸਲ ਹੋ ਗਿਆ ਜਾਂ ਅੱਗੇ ਉੱਥੇ ਤੁਹਾਡਾ ਜਿਹੜਾ ਡਿੰਪਾ ਉਹ ਤੁਹਾਡਾ ਆ ਕੇ ਉੱਥੇ ਕਰਦਾ ਜੀ ਪ੍ਰੈਸ ਕਾਨਫਰੰਸ ਕਰਦਾ ਫਿਰਦਾ, ਤੁਸੀਂ ਖੁਸ਼ੀ ਕਰਦੇ ਹੋ ਇਸ ਗੱਲ ਦੀ? ਸਾਨੂੰ ਭਾਈ ਕਾਹਦੀ ਖੁਸ਼ੀ ਆ, ਸਾਨੂੰ ਕਿਸ ਗੱਲ ਦੀ ਖੁਸ਼ੀ ਆ? ਆਪੋਜੀਸ਼ਨ ਚਾਹੇ ਬਜਟ ਦੇ ਵਿੱਚ ਪ੍ਰੋਟੈਸਟ ਦਾ ਕੰਮ ਠੀਕ ਹੈ। ਠੀਕ ਹੈ ਰਵਿੰਦਰ ਜੀ, ਮੈਂ ਤੁਹਾਡੇ ਕੋਲ ਆ ਰਿਹਾ, ਇੱਕ ਮਿੰਟ ਉਹਨਾਂ ਦੀ ਗੱਲ ਖਤਮ ਹੋ ਜਾਵੇ ਫਿਰ ਤੁਹਾਡਾ ਜਵਾਬ ਲਵਾਂਗੇ। ਉਹ ਇਹੀ ਕਹਿ ਰਹੇ ਨੇ ਵਿਰੋਧੀ ਪਾਰਟੀਆਂ ਦੇ ਬੁਲਾਰੇ, ਸਾਰੇ ਇਹੀ ਕਹਿ ਰਹੇ ਨੇ ਕਿ ਤੁਸੀਂ ਮੈਂ ਗੱਲਾਂ ਮੈਂ ਸਾਰੀਆਂ ਠੀਕ ਹੈ ਠੀਕ ਹੈ ਉਹ ਗੱਲਾਂ ਸੁਣ ਲੀਆਂ ਠੀਕ ਹੈ ਉਹਦਾ ਮੈਂ ਥੋੜਾ ਜੀ ਜੀ ਜੀ
ठीक है, उन्होंने ये कहना है कि तुम भविख की गल करो। सारी गल सुन ली जी जी जी, ठीक है चलो तुम जवाब दे दो जो सुन लिया। मैं राणा जी तो देखो पिछले आ एक साल छड़ दिता जाए तिने पार्टियां दे नुमाइंदे बैठे ने पिछले 15 सालां नू रीप्रजेंट करते ने नुमाइंदे। मेरा एक सवाल है इन्हां नू, राणा जी ने बहुत वड्डियां वड्डियां गल्लां कीतियां, बड़ी वड्डे वड्डे भाषण दे के गए ने, कैप्टन बीजेपी का बंदा सी, फलाना सी धमकाना सीगा, साडे राज च करप्शन हुंदी सीगी। ਤੁਸੀਂ ਇਸ ਗੱਲ ਦਾ ਜਵਾਬ ਦਿਓ ਕਿ ਜੇ ਤੁਹਾਡੇ ਰਾਜ 'ਚ ਕਰਪਸ਼ਨ ਹੁੰਦੀ ਸੀ ਤੁਸੀਂ ਕਾਲੀ ਪੱਟੀ ਬੰਨੀ ਹੋਈ ਸੀ ਅੱਖਾਂ 'ਤੇ? ਇੱਕ ਐਮਸੀ ਵੀ ਦੱਸੋ, ਤੁਸੀਂ ਇੱਕ ਐਮਸੀ ਦੇ ਉੱਪਰ ਵੀ ਪਰਚਾ ਕੀਤਾ ਕਿਸੇ ਦੇ ਉੱਪਰ? ਤੁਹਾਡੀ ਅਸੀਂ ਤਾਂ ਜ਼ੁਰਤ ਰੱਖਦੇ ਨੇ, ਅਸੀਂ ਜ਼ੁਰਤ ਰੱਖਦੇ ਆਪਣੇ ਆਪਣੇ ਇੱਕ ਕੈਬਨਿਟ ਮਿਨਿਸਟਰ ਦੇ ਵੀ ਉੱਪਰ ਪਰਚਾ ਦਿੱਤਾ ਅਤੇ ਆਪਣੇ ਇੱਕ ਐਮ ਐਲ ਏ 'ਤੇ ਵੀ ਪਰਚਾ ਦਿੱਤਾ, ਬਾਏ ਨੇਮ ਪਰਚਾ ਦਿੱਤਾ। ਤੁਸੀਂ ਕਿਸੇ ਇੱਕ ਐਮਸੀ ਦੇ ਉੱਪਰ ਵੀ ਦਿੱਤਾ ਪਰਚਾ? ਤੁਸੀਂ ਉਹਨੇ ਬੈਠ ਕੇ ਵੱਡੀਆਂ ਵੱਡੀਆਂ ਗੱਲਾਂ ਕਰ ਪੰਜਾਬ ਦੇ ਲੋਕਾਂ ਨੂੰ ਧਰੋਹ ਕਮਾਇਆ। ਤੁਸੀਂ ਸਰਦਾਰ ਭਗਵੰਤ ਸਿੰਘ ਜੀ ਮਾਨ ਪੰਜਾਬੀਆਂ ਨੂੰ ਰੀਪ੍ਰਜੈਂਟ ਕਰਦੇ ਨੇ, ਅਸੀਂ ਜਵਾਬ ਦੇ ਹਾਂ ਪੰਜਾਬੀਆਂ ਨੂੰ, ਤਾਂ ਹੀ ਅਸੀਂ ਆਪਣੇ ਇੱਕ ਕੈਬਨਿਟ ਮਿਨਿਸਟਰ ਦੇ ਉੱਪਰ ਪਰਚਾ ਕੀਤਾ, ਤਾਂ ਹੀ ਅਸੀਂ ਆਪਣੇ ਇੱਕ ਐਮ ਐਲ ਏ ਦੇ ਉੱਪਰ, ਸਿਟਿੰਗ ਐਮ ਐਲ ਏ ਦੇ ਉੱਪਰ, ਤੁਸੀਂ ਤਾਂ ਕਿਸੇ ਸਿਟਿੰਗ ਐਮ ਸੀ 'ਤੇ ਵੀ ਨਹੀਂ ਕਦੀ ਪਰਚਾ ਦਿੱਤਾ ਹੋਣਾ, ਤਾਂ ਅਸੀਂ ਇਮਾਨਦਾਰੀ ਦੀ ਝੰਡਾ ਬਰਦਾਰੀ ਕਰਦੇ ਹਾਂ। ਤੁਸੀਂ ਸਿਰਫ ਖੋਖਲੀਆਂ ਅਤੇ ਫੋਕੀਆਂ ਗੱਲਾਂ ਕਰਦੇ ਹੋ, ਉਹਦੇ ਬੈਠ ਕੇ ਖੋਖਲੀ ਅਤੇ ਫੋਕੀ ਰਾਜਨੀਤੀ ਕਰਦੇ ਹੋ। ਬਾਜਵਾ ਸਾਹਿਬ ਸਕਿਨ ਸੇਵ ਕਰਨ ਲਈ ਆਪਣੇ ਭਾਈ ਨੂੰ ਭੇਜਦੇ ਨੇ ਬੀਜੇਪੀ ਦੇ ਵਿੱਚ ਕਿ ਭਾਈ ਵਾਲੀ ਵਾਲਾ ਕੰਮ ਕਰਾਂਗੇ, ਤੂੰ ਮੈਨੂੰ ਬਚਾਈ ਜਾਈ ਮੈਂ ਤੈਨੂੰ ਬਚਾਈ ਜਾਊਂਗਾ। ਆਪ ਤੁਸੀਂ ਕਾਂਗਰਸ ਦੇ ਲੀਡਰ ਬਣੀ ਬੈਠੇ ਹੋ, ਲੀਡਰ ਆਫ ਆਪੋਜੀਸ਼ਨ ਬੈਠੀ ਬਣੀ ਬੈਠੇ ਹੋ, ਪੰਜਾਬ ਦੇ ਲੋਕਾਂ ਨੂੰ ਪਤਾ ਨਹੀਂ ਲੱਗਦਾ ਕਿਆ? ਇਹ ਜਿਹੜੀਆਂ ਗੱਲਾਂ ਦੋਹਰੇ ਮਾਪਦੰਡ ਨੇ, ਹਰੇਕ ਪੈਮਾਨੇ ਦੇ ਉੱਪਰ ਦੋਹਰੇ ਮਾਪਦੰਡ ਨੇ, ਇਹ ਪੰਜਾਬ ਸਹੂਗਾ ਨਹੀਂ। ਆ 24 ਵਾਲੇ ਇਲੈਕਸ਼ਨ ਤੁਸੀਂ ਸਾਨੂੰ ਕਹਿੰਦੇ ਹੋ 29,000 ਇੱਕ ਰਿਕਾਰਡ ਕਾਇਮ ਕੀਤਾ ਭਗਵੰਤ ਮਾਨ ਸਰਕਾਰ ਨੇ, 29,000 ਦੇ ਕਰੀਬ ਇੱਕ ਸਾਲ ਦੇ ਵਿੱਚ ਨੌਕਰੀਆਂ ਦਿੱਤੀਆਂ ਨੇ ਛੋਟੀ, ਉਹ ਤੁਸੀਂ ਪੂਰੇ 5 ਸਾਲਾਂ 'ਚ ਨਹੀਂ ਦਿੱਤੀਆਂ ਹੋਣੀਆਂ ਰਾਣਾ ਸਾਹਿਬ, ਇੱਕ ਸਾਲ 'ਚ 29,000 ਜਿਹੜੀ ਨੌਕਰੀਆਂ ਦਿੱਤੀਆਂ ਨੇ। ਉਸ ਤੋਂ ਇਲਾਵਾ 71 ਲੱਖ ਪਰਿਵਾਰਾਂ ਨੂੰ ਜਿਹੜੀ ਜ਼ੀਰੋ ਬਿਜਲੀ ਦੇ ਬਿੱਲ ਆਏ ਨੇ, ਉਹਦਾ ਜ਼ਿੰਮੇਵਾਰ ਕੌਣ ਹੈ? ਸਰਦਾਰ ਭਗਵੰਤ ਸਿੰਘ ਮਾਨ ਨਹੀਂ ਹੈ? ਪੰਜਾਬ ਦੇ ਸਕੂਲਾਂ ਦੀ ਗੱਲ ਕਰੋ, 30 ਪ੍ਰਿੰਸੀਪਲ ਜਾ ਚੁੱਕੇ ਨੇ, 36 ਪਹਿਲਾਂ ਗਏ ਨੇ, 30 ਹੁਣ ਗਏ ਨੇ। ਪੇਰੈਂਟਸ ਟੀਚਰ ਮੀਟਿੰਗ ਵਰਗਾ ਮੈਗਾ ਇਵੈਂਟ ਹੁੰਦਾ, 5 ਲੱਖ ਪਰਿਵਾਰ ਪੰਜਾਬ ਦੇ ਜਿਹੜੇ ਹੈਗੇ ਪੇਰੈਂਟ ਟੀਚਰ ਮੀਟਿੰਗ ਦੇ ਵਿੱਚ ਜਾ ਕੇ ਅਟੈਂਡੈਂਸ ਲਵਾਉਂਦੇ ਨੇ। ਠੀਕ ਹੈ ਰਵਿੰਦਰ ਜੀ, ਬੱਚਿਆਂ ਦੇ ਭਵਿੱਖ ਬਾਰੇ ਗੱਲ ਕਰਦੇ ਠੀਕ ਹੈ, ਠੀਕ ਹੈ ਰਵਿੰਦਰ ਜੀ, ਉਹਨਾਂ ਦਾ ਜਵਾਬ ਵੀ ਲੈ ਲਈਏ, ਰਾਣਾ ਜੀ ਤੋਂ ਵੀ ਜਵਾਬ ਲੈ ਲਈਏ, ਬਾਕੀਆਂ ਤੋਂ ਵੀ ਜਵਾਬ ਲੈ ਲਈਏ। ਜੀ, ਠੀਕ ਹੈ ਠੀਕ ਹੈ ਰਵਿੰਦਰ ਜੀ, ਜਵਾਬ ਲੈ ਲਈਏ, ਪਹਿਲਾਂ ਰਾਣਾ ਜੀ ਜਵਾਬ ਦੇ ਦੇਣ, ਫਿਰ ਪਰਮਵੀਰ ਕੋਲ ਜਾਵਾਂਗਾ। ਰਾਣਾ ਜੀ, ਪਹਿਲਾਂ ਤਾਂ ਮੈਨੂੰ ਮੇਰੇ ਵੀਰ ਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਐਵੇਂ ਹਵਾ 'ਚ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਤੁਸੀਂ ਬਾਜਵਾ ਸਾਹਿਬ ਨੂੰ ਕਿੰਨਾ ਕੁ ਜਾਣਦੇ ਹੋ? ਕਿੰਨਾ ਕੁ ਤੁਸੀਂ ਉਹਨਾਂ ਦੇ ਬਹਿ ਕੇ ਦੋਨਾਂ ਭਰਾਵਾਂ ਦੇ ਵਿੱਚ ਗੱਲ ਕੀਤੀ ਸੀ ਵੀ ਤੂੰ ਜਾ ਕੇ ਉੱਧਰ ਜਾਂਦਾ ਰਹਿ ਤੇ ਮੈਂ ਇੱਧਰ ਰਹਿਣਾ? ਸੋ ਏਦਾਂ ਦੀਆਂ ਬੇਫਜ਼ੂਲ ਦੀਆਂ ਤੇ ਬੇਬੁਨਿਆਦ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ ਜਿਨ੍ਹਾਂ ਦਾ ਕੋਈ ਵਜ਼ਨ ਹੀ ਨਾ ਹੋਵੇ। ਲੋਕ ਤੁਹਾਡੀਆਂ ਗੱਲਾਂ ਸੁਣ ਕੇ ਹੱਸਦੇ ਆ। ਤੁਸੀਂ ਕੱਲ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ, ਐਂ ਕਰ, ਥੱਲੇ ਜਾ ਕੇ ਕਮੈਂਟ ਪੜਿਆ ਕਰੋ, ਲੋਕਾਂ ਦੇ ਓਪੀਨੀਅਨ ਹੁੰਦੇ ਆ, ਉਹ ਲੋਕ ਕੀ ਤੁਹਾਡੇ ਬਾਰੇ ਮਹਿਸੂਸ ਕਰ ਰਹੇ ਆ। ਤੁਹਾਡੇ ਟਰਾਂਸਪੋਰਟ ਮਿਨਿਸਟਰ ਲਾਲਜੀਤ ਭੁੱਲਰ ਨੇ ਵੀਡੀਓ ਪਾਈ ਉੱਤੇ ਲਿਖ ਕੇ, ਸਾਡਾ ਬੱਬਰ ਸ਼ੇਰ ਚੱਕ ਤੇ ਫੱਟੇ ਮਾਨਾ ਫਲਾਨਾ ਧਮਕਾ ਨਾਲ ਗਾਣਾ ਲਾਤਾ ਉੱਥੇ ਓਲਡ ਸਕੂਲ, ਤੇ ਥੱਲੇ ਕਮੈਂਟ ਪੜ੍ਹ ਕੇ ਆਓ, ਲਾਲਜੀਤ ਭੁੱਲਰ ਦੀ ਪੋਸਟ ਤੇ ਕਮੈਂਟ ਪੜ੍ਹ ਕੇ ਆਓ ਲੋਕਾਂ ਦੇ, ਵੀ ਲਾਲਜੀਤ ਭੁੱਲਰ ਦੀ ਪੋਸਟ ਤੇ ਥੱਲੇ ਲੋਕਾਂ ਨੇ ਕਮੈਂਟ ਕੀ ਕੀਤੇ ਆ। ਸੋ ਛੱਡੋ ਇਹੋ ਜਿਹੀਆਂ ਗੱਲਾਂ, ਨਾ ਅਸੀਂ ਕਰੀਏ ਤੇ ਨਾ ਸਾਨੂੰ ਕਰਨ ਦੀ ਲੋੜ ਆ। ਅਸੀਂ ਤਾਂ ਭਾਈ ਸਾਹਿਬ ਕੈਪਟਨ ਦੇ ਜੇ ਕਹਿੰਦੇ ਨਾ 15 ਸਾਲ ਹੋ ਗਏ ਰੀਪ੍ਰਜੈਂਟ ਕਰਦਿਆਂ ਨੂੰ, ਹਿੱਕ ਠੋਕ ਕੇ ਆਖਿਆ ਸੀ ਵੀ ਕੈਪਟਨ ਬਾਦਲਾਂ ਨਾਲ ਰਲਿਆ, 1.5 ਸਾਲ ਬਾਅਦ ਕਿਹਾ ਸੀ। ਤੁਸੀਂ ਜੇ ਮੇਰੀ ਗੱਲ ਕਰਦੇ ਹੋ ਵੀ ਇਹਨਾਂ ਨੂੰ 15 ਸਾਲ ਹੋ ਗਏ ਜੀ ਖੋਖਲੀਆਂ ਗੱਲਾਂ ਕਰਦੇ, ਤੁਹਾਡੇ ਮੇਰੇ ਵੀਡੀਓ ਦੇ ਕਲਿਪਸ ਪਏ ਆ, ਜਿਹੜਾ ਵਟਸਐਪ ਨੰਬਰ ਕਹੋਗੇ ਉਹ ਮੈਂ ਤੁਹਾਨੂੰ ਭੇਜ ਦੂ। ਸੋ ਦੂਸਰੀ ਗੱਲ ਇਹ ਰਹਿ ਗਈ ਜਿਹਨਾਂ ਨੇ ਗੱਲ ਕੀਤੀ, ਅਸੀਂ ਆ ਜਦੋਂ ਤੁਹਾਡੇ ਤੋਂ ਕੋਈ ਸਵਾਲ ਪੁੱਛਦਾ ਤੁਸੀਂ ਅਗਰੈਸ਼ਨ 'ਚ ਕਿਉਂ ਆਉਣੇ ਭਾਈ? ਓਪੋਜੀਸ਼ਨ ਦਾ ਕਿਆ ਕੰਮ ਨਹੀਂ ਹੈ ਤੁਹਾਨੂੰ ਸਵਾਲ ਪੁੱਛਣਾ? ਜਿਹੜੀ ਘਟਨਾ ਹੋਈ ਉੱਥੇ ਅੰਮ੍ਰਿਤਪਾਲ ਵਾਲੀ, ਜੋ ਅੱਜ ਪੰਜਾਬ ਦੇ ਹਾਲਾਤ ਬਣ ਜਿਹਦੇ ਜਾ ਰਹੇ ਆ, ਲਾਅ ਐਂਡ ਆਰਡਰ ਨੂੰ ਲੈ ਕੇ SSP ਸਤਿੰਦਰ ਸਿੰਘ, ਉਹ ਸਾਡੇ ਰਾਜ ਦੇ ਵਿੱਚ ਵੀ SSP ਲੱਗਦਾ ਰਿਹਾ, ਉਹ ਬੰਦਾ ਐਡਾ ਜ਼ੁਰਤ ਵਾਲਾ ਸੀ, ਉਹ ਅਫਸਰਾਂ ਮਿਨਿਸਟਰਾਂ ਨੂੰ ਵੀ ਜਵਾਬ ਦੇ ਦਿੰਦਾ ਸੀ, ਅਤੇ ਉਹਦੇ ਚਾਰੇ ਪਾਸੇ ਬੰਦੂਕਾਂ ਲੈ ਕੇ ਕਿਵੇਂ ਬੈਠੇ ਸੀਗੇ, ਅਤੇ ਉਹਦੇ ਹਾਲਾਤ ਦੇਖੇ ਸੀ ਵੀ ਉਹਦੇ ਤੇ ਕਿਹੜਾ ਪ੍ਰੈਸ਼ਰ ਆ, ਸਰਕਾਰ ਦਾ ਪ੍ਰੈਸ਼ਰ ਉਹਦੇ ਤੇ। ਠੀਕ ਹੈ ਰਾਣਾ ਜੀ, 500 ਠੀਕ ਹੈ ਰਾਣਾ ਜੀ, 5-6 ਹਜ਼ਾਰ ਜੀ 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 ਠੀਕ ਹੈ ਰਾਣਾ ਜੀ, ਇਹਦਾ ਵੀ ਜਵਾਬ ਲਵਾਂਗੇ, ਮੈਂ ਤੁਹਾਡੇ ਕੋਲ ਦੁਬਾਰਾ ਆਊਂਗਾ। ਪਰਮਵੀਰ ਕੁਝ ਕਹਿਣਾ ਚਾਹ ਰਹੇ ਸੀ, ਪਰਮਵੀਰ ਜੀ ਪਰਮਵੀਰ ਜੀ ਤੁਸੀਂ ਮਿਊਟ ਹੋ, ਅਨਮਿਊਟ ਕਰ ਲਓ, ਤੁਹਾਡੀ ਆਵਾਜ਼ ਨਹੀਂ ਆ ਰਹੀ।
ਗੁਰਪ੍ਰੀਤ ਜੀ, ਜੀ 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 ਪੰਜਾਬ ਦੀ ਬਦਕਿਸਮਤੀ ਇਹ ਹੈ ਵੀ ਇੱਕ ਜੋ ਮੁੱਦਾ ਬੇਦਬੀਆਂ ਦਾ ਜੋ ਪੰਜਾਬ ਦੇ ਲੋਕਾਂ ਦੇ ਦਿਲਾਂ ਨਾਲ ਜੁੜਿਆ ਹੋਇਆ ਹੈ, ਔਰ ਉਹਦੇ ਤੇ ਬੜਾ ਦੁੱਖ ਹੁੰਦਾ ਹੈ ਵੀ ਕਾਂਗਰਸ ਤੋਂ ਲੈ ਕੇ ਆਮ ਆਦਮੀ ਪਾਰਟੀ ਉਸ ਮੁੱਦੇ ਦੇ ਉੱਪਰ ਅੱਜ ਵੀ ਵਿਧਾਨ ਸਭਾ ਦੇ ਵਿੱਚ ਝੂਠ ਬੋਲ ਰਹੀ ਆ ਔਰ ਗੰਦੀ ਰਾਜਨੀਤੀ ਕਰ ਰਹੀ ਹੈ। ਦੇਖੋ ਜਿਹੜਾ ਇਹ ਬਾਰ ਬਾਰ ਕਹਿੰਦੇ ਆ ਵੀ ਬੇਦਬੀਆਂ ਦੀ ਦੋਸ਼ੀਆਂ ਦਾ ਨਾਮ ਅੱਜ ਲੋਕਾਂ ਦੇ ਸਾਹਮਣੇ ਆਇਆ, ਤਾਂ ਮੈਂ ਇਹਨਾਂ ਨੂੰ ਦੱਸ ਦਿੰਦਾ ਵੀ ਜਿਹੜੇ ਬੇਦਬੀਆਂ ਦੇ ਵਿੱਚ 3 FIR ਸੀ ਔਰ ਉਹਦਾ ਜਿਹੜਾ ਚਲਾਨ ਹੈ 21/4/2022 ਨੂੰ ਆਲਰੇਡੀ ਪ੍ਰੈਜ਼ੈਂਟ ਹੋ ਗਿਆ ਸੀ ਕੋਰਟ ਦੇ ਵਿੱਚ, ਔਰ ਉਹਦੇ ਵਿੱਚ ਕਿਸੇ ਵੀ ਬਾਦਲ ਪਰਿਵਾਰ ਦੇ ਮੈਂਬਰ ਦਾ, ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਲੀਡਰ ਦਾ ਨਾਮ ਨਹੀਂ ਆਇਆ। ਉਸ ਤੋਂ ਬਾਅਦ ਬਹਿਬਲ ਕਲਾਂ ਜਿਹੜਾ FIR ਕੇਸ ਸੀ ਜਿਹਦੇ ਵਿੱਚ 2 ਸਿੰਘ ਸਾਡੇ ਸ਼ਹੀਦ ਹੋਏ ਸੀ, ਉਹਦਾ ਚਲਾਨ ਵੀ ਜਿਹੜੇ ਉਸ ਵੇਲੇ ਦੇ ਇਹਨਾਂ ਦੇ ਅੱਜ ਕੱਲ MLA ਨੇ ਆਮ ਆਦਮੀ ਪਾਰਟੀ ਦੇ ਕੁੰਵਰ ਵਿਜੇ ਪ੍ਰਤਾਪ ਨੇ ਦਿੱਤਾ, ਔਰ ਉਹਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਜਾਂ ਬਾਦਲ ਪਰਿਵਾਰ ਦੇ ਕਿਸੇ ਦਾ ਨਾਮ ਨਹੀਂ ਆਇਆ। ਔਰ ਮੌਜੂਦਾ ਜਿਹੜਾ ਚਲਾਨ ਹੈ ਉਹ ਹੈ ਸਿਰਫ ਕੋਟਕਪੂਰਾ ਫਾਇਰਿੰਗ ਕੇਸ ਦਾ, ਔਰ ਜੋ ਚਲਾਨ ਕੁੰਵਰ ਵਿਜੇ ਪ੍ਰਤਾਪ ਨੇ ਪਹਿਲਾਂ ਦਿੱਤਾ ਹਾਈ ਕੋਰਟ ਨੇ ਕਿਵੇਂ ਉਹਨੂੰ ਤਾਰ ਤਾਰ ਕੀਤਾ ਉਹ ਵੀ ਜੱਗ ਜ਼ਾਹਿਰ ਹੈ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜਾ ਝੂਠ ਦਾ ਪਲੰਦਾ ਇਹਨੂੰ ਕੋਟਾ ਕਿਵੇਂ ਤਾਰ ਤਾਰ ਕਰਦੀਆਂ ਉਹ ਵੀ ਪਤਾ ਲੱਗ ਜਾਏਗਾ। ਪਰ ਪੰਜਾਬ ਦੇ ਲੋਕ, ਸਿੱਖ ਕੌਮ ਕਦੀ ਇਹੋ ਜਿਹੇ ਪਾਰਟੀਆਂ ਨੂੰ ਨਾ ਹੀ ਬਰਦਾਸ਼ਤ ਕਰੇਗੀ ਔਰ ਨਾ ਹੀ ਦਿਲ ਦੇ ਵਿੱਚ ਕਦੀ ਥਾਂ ਦੇਗੀ ਜਿਹੜੇ ਇਹੋ ਜਿਹੇ ਸੰਵੇਦਨਸ਼ੀਲ ਮੁੱਦੇ ਤੇ ਜੋ ਪੰਜਾਬ ਦੇ ਦਿਲਾਂ ਨਾਲ ਜੁੜਿਆ ਉਹਦੇ ਤੇ ਗੰਦੀ ਰਾਜਨੀਤੀ ਕਰਨਗੇ। ਦੇਖੋ ਜੋ ਅੱਜ ਸਾਰਿਆਂ ਨਾਲੋਂ ਪਹਿਲਾਂ ਤੁਸੀਂ ਮੇਰੇ ਤੋਂ ਪੁੱਛਿਆ ਵੀ ਐਗਰੀਕਲਚਰ ਸੈਕਟਰ ਦੇ ਉੱਪਰ ਅੱਜ CM ਸਾਹਿਬ ਦੇ ਬਿਆਨ ਦਿੱਤਾ ਵੀ ਪਿਛਲੀਆਂ ਪਾਰਟੀਆਂ ਨੇ ਕੁਛ ਵੀ ਨਹੀਂ ਕੀਤਾ। ਰਮਨਦੀਪ ਜੀ ਬੈਠੇ ਨੇ, ਮੈਂ ਇਹਨਾਂ ਨੂੰ ਡਾਟਾ ਦੇ ਦਿੰਦਾ ਵੀ ਪਿਛਲੇ 15 ਸਾਲਾਂ ਦੇ ਵਿੱਚ ਸਾਡੇ ਕਿਸਾਨਾਂ ਨੂੰ ਇਕਨੋਮਿਕ ਗਰੋਥ ਕਰਨ ਲਈ ਅਕਾਲੀ ਦਲ ਦੇ 10 ਸਾਲ ਦੇ ਰਾਜ ਦੇ ਵਿੱਚ ਤਕਰੀਬਨ 5 ਫੂਡ ਪ੍ਰੋਸੈਸਿੰਗ ਜਿਹੜੇ ਵੱਡੇ ਯੂਨਿਟ ਹੈ ਉਹ ਪੰਜਾਬ 'ਚ ਲਿਆਂਦੇ ਗਏ, ਕਪੂਰਥਲਾ, ਫਗਵਾੜਾ, ਫਾਜ਼ਿਲਕਾ, ਲਾਡੋਵਾਲ, ਲੁਧਿਆਣਾ ਤੇ ਸਰਹੰਦ। ਔਰ ਜਿਹੜੀਆਂ ਕੰਪਨੀਜ਼ ਇੱਥੇ ਪੰਜਾਬ ਦੇ ਵਿੱਚ ਜਿਹੜਾ ਕਿਸਾਨਾਂ ਦੇ ਕੋਲੋਂ ਜਿਹੜਾ ਹੈਗਾ ਕਣਕ ਖਰੀਦਦੀਆਂ ਜਾਂ ਬਾਕੀ ਜਿਹੜਾ ਉਹ ਲਗਾਉਂਦੇ ਨੇ ਉਹ ਖਰੀਦਦੀਆਂ, ਉਹ ਕੰਪਨੀਆਂ ਨੇ ITC, ਕੈਰਗ੍ਰਿਲ, ਵਾਲਮਾਰਟ, ਅਮੂਲ, ਨੈਸਲੇ, ਪੈਪਸੀਕੋ, ਡੈਨੋਨ, ਮਿਲਕ ਫੈਡ, ਟੈਕਨੋ ਐਗਰੀਕਲਚਰ ਸਾਇੰਸ, ਰਾਇਸਿਲਾ, ਕ੍ਰਿਮਿਕਾ, ਬੋਨ ਬ੍ਰੈਡ, LT ਫੂਡਸ ਐਂਡ ਡੋਨਰ। ਔਰ ਅੱਜ ਇਹ ਬੜਾ ਉੱਚੀ ਉੱਚੀ CM ਸਾਹਿਬ ਕਹਿ ਰਹੇ ਸੀ ਜੀ ਵੀ ਸਾਡੀ ਸਰਕਾਰ ਇੱਕ ਸਾਲ ਦੇ ਵਿੱਚ ਕਿਸਾਨਾਂ ਦੀ ਸਤਾ ਲਿੱਤੀ ਹੈ, ਮੂੰਜੀ ਦਾ ਤਾਂ ਇਹਨਾਂ ਕੋਲੋਂ ਖਰੀਦੀ ਨਹੀਂ ਗਈ। ਮੈਂ ਰਮਨਦੀਪ ਜੀ ਕੋਲੋਂ ਪੁੱਛਦਾ ਇੱਕ ਵੀ ਫੂਡ ਪ੍ਰੋਸੈਸਿੰਗ ਯੂਨਿਟ ਤੁਸੀਂ ਦੱਸ ਦਿਓ ਤੁਸੀਂ ਇੱਕ ਸਾਲ ਦੇ ਵਿੱਚ ਪੰਜਾਬ 'ਚ ਲੈ ਕੇ ਆਏ ਹੋਵੋ, ਇੱਕ ਨਵੀਂ ਕੰਪਨੀ ਦੱਸ ਦਿਓ ਜਿਹੜੀ ਫੂਡ ਪ੍ਰੋਸੈਸਿੰਗ ਇੰਡਸਟਰੀ ਨਾਲ ਜੁੜੀ ਹੋਵੇ ਜਿਹੜੀ ਤੁਸੀਂ ਲੈ ਕੇ ਆਏ ਹੋ। ਗੱਲਾਂ ਇਹ ਕੀ ਕਰਦੇ ਨੇ, ਗੱਲਾਂ ਇੱਕ 10 ਸਕਿੰਟ ਲਵਾਂਗਾ, ਗੱਲਾਂ ਇਹ ਕਹਿੰਦੇ ਆ ਜੀ ਅਸੀਂ ਲੋਕਾਂ ਨੂੰ ਫ੍ਰੀ ਬਿਜਲੀ ਦਿੱਤੀ ਹੈ, 45,000 ਕਰੋੜ ਦਾ ਕਰਜ਼ਾ ਵੀ ਤੁਸੀਂ ਲੋਕਾਂ ਨੂੰ ਦਿੱਤਾ, 22,000 ਕਰੋੜ ਦਾ ਕਰਜ਼ਾ ਜਿਹੜਾ PSPCL ਤੇ ਚੜ ਗਿਆ ਉਹ ਵੀ ਤੁਸੀਂ ਲੋਕਾਂ ਨੂੰ ਦਿੱਤਾ, 500 ਕਰੋੜ ਰੁਪਈਆ PSPCL ਨੂੰ ਨਵਾਂ ਲੈਣਾ ਪਿਆ ਤਾਂ ਕਿ ਉਹ ਤਨਖਾਹ ਦੇ ਸਕੇ, ਉਹ ਵੀ ਇਹਨਾਂ ਦੀ ਸਰਕਾਰ ਦੀ ਦੇਣ ਹੈ। ਔਰ ਇਹ ਕਹਿੰਦੇ ਆ ਜੀ ਵੀ ਅਸੀਂ ਲੋਕਾਂ ਦੀ ਭਲਾਈ ਲਈ ਕੰਮ ਕਰ ਰਹੇ ਹਾਂ, ਤੂੰ ਇਹ ਬਾਰ ਬਾਰ ਡਾਟਾ ਦਿੰਦੇ ਆ ਕਿ 27,970 ਅਸੀਂ ਇੱਕ ਸਾਲ ਦੇ ਵਿੱਚ ਲੋਕਾਂ ਨੂੰ ਨੌਕਰੀਆਂ ਦਿੱਤੀਆਂ। ਇੱਕ ਪੇਪਰ ਇਹ ਸਰਕਾਰ ਨੇ ਦਿੱਤਾ ਸੀ ਜਿਹੜਾ ਸੀ ਨੈਬ ਤਹਿਸੀਲਦਾਰ ਦਾ, ਔਰ ਉਹਦੇ ਵਿੱਚ ਜਿਹੜੀ ਧਾਂਦਲੀ ਹੋਈ ਔਰ ਇਹਨਾਂ ਨੂੰ ਸਵੀਕਾਰ ਕਰਨਾ ਪਿਆ ਹਾਈ ਕੋਰਟ ਦੇ ਵਿੱਚ ਵੀ ਅਸੀਂ ਪੇਪਰ ਸਕ੍ਰੈਪ ਕਰ ਰਹੇ ਹਾਂ, ਔਰ ਕਿਹੜੇ ਜ਼ਿਲ੍ਹੇ ਦੇ ਬੱਚਿਆਂ ਨੂੰ ਉੱਪਰ ਰੱਖਣ ਲਈ ਉਹ ਸਾਰੀ ਧਾਂਦਲੀ ਕੀਤੀ ਗਈ, ਉਹ ਵੀ ਪੰਜਾਬ ਦੇ ਲੋਕ ਅੱਜ ਇਹਨਾਂ ਕੋਲੋਂ ਪੁੱਛਦੇ ਨੇ। ਤਾਂ ਇਹ ਜਿਹੜੀਆਂ ਹਵਾਵਾਂ ਦੇ ਵਿੱਚ ਗੱਲਾਂ ਨੇ ਨਾ, ਪੁਰਾਣੀਆਂ ਸਰਕਾਰਾਂ ਕੋਲੋਂ ਇਹ ਗਲਤੀਆਂ ਹੋ ਗਈਆਂ ਵੀ ਅਸੀਂ ਜੋ ਕੰਮ ਕਰਦੇ ਸੀ ਉਹਦੇ ਉੱਪਰ ਕਰੋੜਾਂ ਰੁਪਏ ਦੀ ਐਡਵਰਟਾਈਜ਼ਮੈਂਟ ਕੀਤੀ। ਠੀਕ ਹੈ ਪਰਮਵੀਰ ਜੀ ਦਾ ਜਵਾਬ ਲੈ ਲਾ ਰਵਿੰਦਰ ਜੀ ਤੋਂ। ਜੀ ਰਵਿੰਦਰ ਜੀ ਇਹਦਾ ਜਵਾਬ ਦੇ ਦਿਓ ਜੋ ਕਹਿ ਰਹੇ ਨੇ ਪਰਮਵੀਰ ਜੀ ਕਿ ਕੀਤਾ ਤਾਂ ਅਸੀਂ ਵੀ ਬਹੁਤ ਕੁਛ, ਇਹ ਤਾਂ ਇਹ ਨਹੀਂ ਗਾ ਕਿ ਪਿਛਲੀਆਂ ਸਰਕਾਰਾਂ ਕੁਝ ਵੀ ਨਹੀਂ ਕਰਦੀਆਂ ਰਹੀਆਂ, ਤੁਸੀਂ ਸਿਰਫ ਉਹ ਕਹਿ ਰਹੇ ਨੇ ਕਿ ਕਿਤੇ ਨਾ ਕਿਤੇ ਭੰਨਣ ਦਾ ਕੰਮ ਕਰ ਰਹੇ ਹੋ। ਅਨਮਿਊਟ ਕਰ ਲਓ, ਤੁਹਾਡੀ ਆਵਾਜ਼ ਨਹੀਂ ਆ ਰਹੀ, ਤੁਸੀਂ ਮਿਊਟ ਹੋ ਸ਼ਾਇਦ। ਰਵਿੰਦਰ ਜੀ ਮੈਂ ਬਿਲਕੁਲ ਦਰੁਸਤ ਗੱਲ ਹੈ, ਪਰ ਜੀ ਨੇ ਬੜੀ ਦਰੁਸਤ ਕੀਤੀ ਹੈ। ਅਕਾਲੀ ਦਲ ਨੇ ਬਹੁਤ ਕੁਛ ਕੀਤਾ ਹੈ ਤੇ ਸੁੱਖ ਵਿਲਾਸ ਬਣਾਇਆ, ਇਹ ਛੋਟੀ ਗੱਲ ਥੋੜੀ ਹੈ। ਆਪਣੀਆਂ ਆਰਬਿਟ ਬੱਸਾਂ ਚਲਾ ਲੈਣੀਆਂ, ਇਹ ਛੋਟੀ ਗੱਲ ਥੋੜੀ ਹੈ। ਆਪਣਾ ਚੈਨਲ ਚਲਾ ਲੈਣਾ, ਇਹ ਛੋਟੀ ਗੱਲ ਥੋੜੀ ਹੈ। ਰਮਨਦੀਪ ਜੀ ਸਰਕਾਰ ਕਿਹਦੀ ਹੈ, ਝੂਠੀਆਂ ਗੱਲਾਂ ਨਾ ਕਰੋ, ਸਰਕਾਰ ਕਿਹਦੀ ਹੈ, ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ, ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ? ਰਮਨਦੀਪ ਜੀ ਲੋਕਾਂ ਨੂੰ ਦੱਸੋ, 1 ਸਾਲ ਹੋ ਗਏ, ਕਾਰਵਾਈ ਕਿਉਂ ਨਹੀਂ ਕਰਦੇ? ਪਿਛਲੇ 7 ਸਾਲਾਂ ਤੋਂ ਤੁਸੀਂ ਇਹੀ ਭੰਡੀ ਪ੍ਰਚਾਰ ਕਰ ਰਹੇ ਹੋ। ਪਰਮਵੀਰ ਜੀ ਪਲੀਜ਼ ਅੱਜ ਜਵਾਬ ਦਿਓ, ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ? ਪਰਮਵੀਰ ਜੀ ਪਲੀਜ਼ ਇੱਕ ਇੱਕ ਕਰਕੇ ਜਵਾਬ, ਤੁਸੀਂ ਬੋਲਣਾ ਤੁਹਾਡੇ ਟਾਈਮ ਦੇ ਵਿੱਚ। ਜੀ ਰਵਿੰਦਰ ਜੀ ਆਪਣਾ ਟਾਈਮ ਹੋਗਾ, ਸੁਣ ਲਓ।
रविंदर जी मेरा छोटा जा क्वेश्चन है, तुसी कार्रवाई क्यों नहीं करते, एक साल हो गया। ठीक है परमवीर जी, तुसी मानते क्यों करते हो, हजे तो एक चुनाव आया, जिन्या चुनाव आऊगा, ये जेड़ा 3 लाख करोड़ रुपए का कर्जा है ये पंजाबियों ते नहीं लग्या, ये लग्या सुखबिलास ते। कार्रवाई क्यों नहीं करते, तुसी ते कहंदे सी आंदे सार असी इट्टा ढावांगे, असी काफी उत्ते स्कूल बनावांगे, करो कार्रवाई। ਇਹ ਪੰਜਾਬ ਦੇ ਲੋਕਾਂ ਤੋਂ ਲੁਕੀਆਂ ਛਿਪੀਆਂ ਗੱਲਾਂ ਨਹੀਂ ਪਰਮਵੀਰ ਜੀ, ਪੰਜਾਬ ਦੇ ਵਿੱਚ ਅਕਾਲੀ ਦਲ ਜੇ ਹਾਸ਼ੀਏ ਤੇ ਆਇਆ ਹੈ, ਇਹ ਜਿਹੜੇ ਪੰਜਾਬੀਆਂ ਹੋਰ ਦਾ ਕਿਸੇ ਦਾ ਬਿਜ਼ਨਸ ਨਹੀਂ ਡਿਵੈਲਪ ਹੋਇਆ ਹੈਗਾ, ਹੋਰ ਕਿਸੇ ਨੇ ਕੰਮ ਨਹੀਂ ਕੀਤਾ ਹੈਗਾ, ਇਹ ਪੰਜਾਬ ਦੇ ਵਿੱਚ ਧਰਮ ਦੇ ਨਾਮ ਦੇ ਉੱਪਰ ਤੁਸੀਂ ਰਾਜਨੀਤੀ ਕਰਦੇ ਰਹਿ ਗਏ, ਕਿੱਦਾਂ 3 ਦਿਨ ਜਿਹੜੇ ਪੋਸਟਰ ਲੱਗਦੇ ਰਹਿ ਗਏ ਨੇ ਪੰਜਾਬ ਦੇ ਵਿੱਚ, ਤੁਸੀਂ ਜਿਹੜਾ ਬਹਿਬਲ ਕਲਾਂ ਤੇ ਬਰਗਾੜੀ ਵਾਲੇ ਸਾਰੇ ਮਾਮਲੇ ਦੀ ਗੱਲ ਕੀਤੀ ਹੈ, ਹੋਰ ਸਾਰੀ ਬੇਅਦਬੀਆਂ ਨਾਲ ਅਲੱਗ ਕਿਉਂ ਹੈ, ਕਿਉਂਕਿ ਸਰਕਾਰ ਨੇ ਕਰਾਈ ਸੀ ਬੇਅਦਬੀ, ਉਹ 3 ਦਿਨ ਉਸ ਇੱਕ ਖਾਸ ਸੈਕਟ ਦੇ ਲੋਕਾਂ ਨੇ ਇਸ਼ਤਿਹਾਰਬਾਜ਼ੀ ਕੀਤੀ ਪੂਰੇ ਇਲਾਕੇ ਦੇ ਵਿੱਚ ਕਿ ਤੁਹਾਡਾ ਗੁਰੂ ਸਾਡੇ ਕੋਲ ਹੈ, ਜੇ ਕੋਈ ਕਿਸੇ 'ਚ ਹਿੰਮਤ ਆ ਕੇ ਲੈ ਜਾਓ, ਇੱਕ ਪਰਚਾ ਉਹਨਾਂ ਦੇ ਖਿਲਾਫ਼ ਦਰਜ ਨਹੀਂ ਹੋਇਆ, ਦੱਸੋ ਕੌਣ ਦਊਗਾ ਜਵਾਬ। ਪੰਜਾਬੀ ਟ੍ਰਿਬਿਊਨ ਅਖਬਾਰ ਦੇ ਪਹਿਲੇ ਪੰਨੇ ਦੇ ਉੱਪਰ ਐਸ ਡੀ ਐਮ ਜਦੋਂ ਲੜਾਈ ਹੋ ਰਹੀ ਸੀ ਉੱਥੇ ਦੰਗੇ ਹੋ ਰਹੇ ਸੀਗੇ, ਸੜਕ ਦੇ ਉੱਪਰ ਬੈਠ ਕੇ ਗੋਲੀ ਚਲਾਉਣ ਦੀ ਪਰਮਿਸ਼ਨ ਦੇ ਰਿਹਾ ਸੀਗਾ, ਗੋਲੀ ਚੱਲਣ ਤੋਂ 1 ਦਿਨ ਬਾਅਦ, ਇਹ ਓਪਨ ਸੀਕ੍ਰੇਟ ਹੈ। ਠੀਕ ਹੈ ਸਰ, ਕੱਲੇ ਕੱਲੇ ਪੰਜਾਬੀ ਨੂੰ ਪਤਾ ਇਹ ਗੱਲ। ਠੀਕ ਹੈ ਰਵਿੰਦਰ ਜੀ, ਬੈਠ ਕੇ ਰਵਿੰਦਰ ਜੀ ਪਲੀਜ਼ ਗੱਲਾਂ ਕਰਕੇ। ਠੀਕ ਹੈ ਮੈਂ ਬਾਕੀ ਮਹਿਮਾਨਾਂ ਤੋਂ ਵੀ ਜਵਾਬ ਲੈ ਲਾਂ ਰਵਿੰਦਰ ਜੀ। ਨਹੀਂ ਹੋ ਸਕਦੇ ਰਵਿੰਦਰ ਜੀ, ਮੈਂ ਤੁਹਾਡੇ ਕੋਲ ਦੁਬਾਰਾ ਆਵਾਂਗਾ, ਚਾਰ ਸੀਟਾਂ ਦੀ ਗੱਲ ਕੀਤੀ ਹੈ। ਰਵਿੰਦਰ ਜੀ ਮੈਂ ਤੁਹਾਡੇ ਕੋਲ ਦੁਬਾਰਾ ਆਵਾਂਗਾ, ਮੈਂ ਤੁਹਾਡੇ ਕੋਲ ਜਵਾਬ ਲਵਾਂਗਾ, ਤੁਸੀਂ ਆਪਣਾ ਜਵਾਬ ਦੇ ਦਿੱਤਾ, ਬਾਕੀ ਮਹਿਮਾਨਾਂ ਦੀ ਵੀ ਗੱਲ ਸੁਣ ਲਈਏ। ਠੀਕ ਹੈ ਰਵਿੰਦਰ ਜੀ, ਬਾਕੀ ਮਹਿਮਾਨਾਂ ਦੀ ਵੀ ਗੱਲ ਸੁਣ ਲਈਏ। ਠੀਕ ਹੈ ਇਕਬਾਲ ਜੀ ਕੁਝ ਕਹਿਣਾ ਚਾਹ ਰਹੇ ਨੇ ਕਾਫੀ ਦੇਰ ਤੋਂ, ਇਕਬਾਲ ਜੀ। ਨਹੀਂ ਰਵਿੰਦਰ ਜੀ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਨੇ, ਮੈਂ ਤਾਂ ਸਿਰਫ ਇਹਨਾਂ ਨੂੰ 2 ਸਵਾਲ ਪੁੱਛਣੇ ਨੇ, ਮੈਨੂੰ ਉਹ 2 ਸਵਾਲਾਂ ਦਾ ਜਵਾਬ ਦੇ ਦੇਣ ਵੀ ਇਹ ਕਿਉਂ ਨਹੀਂ ਹੋਇਆ ਜਿਹੜੇ ਇਹਨਾਂ ਨੇ ਇਹਦੇ ਵਾਅਦੇ ਕੀਤੇ ਸੀ। ਇੱਕ ਇਹਨਾਂ ਨੇ ਇਹਨਾਂ ਦੇ ਕੇਜਰੀਵਾਲ ਸਾਹਿਬ ਨੇ ਆਹ ਵੀਡੀਓ ਚੱਲ ਰਹੀ ਹੈ ਉਹਨਾਂ ਦੀ ਆਵਾਜ਼ 'ਚ ਵੀ 3 ਮਹੀਨੇ 'ਚ ਅਸੀਂ ਨਸ਼ਾ ਖਤਮ ਕਰ ਦਾਂਗੇ, ਮੈਂ ਇਹ ਗਰੰਟੀ ਦਿੰਦਾ ਜੀ, ਇਹ ਗਰੰਟੀ ਇਹਨਾਂ ਨੇ ਦਿੱਤੀ ਸੀ 3 ਮਹੀਨੇ ਵਿੱਚ ਅਸੀਂ ਨਸ਼ਾ ਖਤਮ ਕਰ ਦਾਂਗੇ। ਇਹ 10 ਦਿਨ ਵੀ ਇਹਨਾਂ ਨੇ ਇਹ ਨਸ਼ਾ ਕਿੰਨਾ ਕੁ ਖਤਮ ਕਰਤਾ। ਦੂਜੀ ਗੱਲ, ਇਹ ਕਰਜ਼ੇ ਬਾਰੇ ਗੱਲ ਕਰ ਰਹੇ ਨੇ ਪਿਛਲੀਆਂ ਸਰਕਾਰਾਂ ਨੇ, ਮੈਂ ਮੰਨਦਾ ਵੀ ਪਿਛਲੀਆਂ ਸਰਕਾਰਾਂ ਨੇ ਕਰਜ਼ਾ ਲਿਆ, ਪਰ ਜੋ ਹਾਲਾਤ ਤੁਸੀਂ ਕਰਜ਼ੇ ਦੇ ਬਣਾਏ ਨੇ ਉਹ ਹਾਲਾਤ ਆ ਉਹਨਾਂ ਤੋਂ ਵੀ ਕਿਤੇ ਅੱਗੇ ਚੱਲ ਗਏ। 3 ਲੱਖ ਜੇ 2,85,000 ਕਰੋੜ ਦਾ ਕਰਜ਼ਾ ਹੋਇਆ ਉਹ 70 ਸਾਲਾਂ 'ਚ ਹੋਇਆ, ਤੁਸੀਂ 1 ਸਾਲ 'ਚ 40,000 ਕਰੋੜ ਦਾ ਕਰਜ਼ਾ ਲਿਆ, 500 ਕਰੋੜ ਰੁਪਇਆ ਤੁਸੀਂ ਬਿਜਲੀ ਬੋਰਡ ਦਾ ਲੈ ਲਿਆ, ਬਿਜਲੀ ਬੋਰਡ ਜਿਹੜੀ ਸਬਸਿਡੀ ਦਾ ਕਰਜ਼ਾ ਉਹ ਅਲੱਗ ਹੈ, ਤੇ ਉਸ ਸਮਾਂ ਤੁਸੀਂ ਤਾਂ 3 ਲੱਖ ਕਰੋੜ 'ਚ 5 ਸਾਲਾਂ 'ਚ ਪਹੁੰਚ ਜਾਣਾ, ਤੁਸੀਂ 2 ਗੱਲਾਂ 'ਚ ਜਵਾਬ ਮੈਨੂੰ ਦੇ ਦਿਓ। ਠੀਕ ਹੈ ਇਹਦਾ ਜਵਾਬ ਲਵਾਂਗੇ ਰਾਣਾ ਜੀ। ਸਵਾਲ ਕਈ ਤਰ੍ਹਾਂ ਦੇ ਚੁੱਕੇ ਜਾ ਰਹੇ ਨੇ, ਜੇ ਗੱਲ ਕੀਤੀ ਜਾਵੇ ਵਿਧਾਨ ਸਭਾ ਦਾ ਜਿਸ ਤਰ੍ਹਾਂ ਦੇ ਨਾਲ ਇਜਲਾਸ ਚੱਲ ਰਿਹਾ ਹੈ, ਰਾਜਪਾਲ ਨੇ ਜਦੋਂ ਸਟਾਰਟਿੰਗ ਦੇ ਵਿੱਚ ਭਾਸ਼ਣ ਦਿੱਤਾ ਸੀ ਉਹਨਾਂ ਨੇ ਕਿਹਾ ਸੀਗਾ ਮੈਂ ਉਮੀਦ ਕਰਦਾ ਕਿ ਸਾਰਥਕ ਬਹਿਸ ਹੋਵੇਗੀ, ਅਜਿਹੀ ਕਹੀ ਦੂਸ਼ਣਬਾਜ਼ੀ ਜਿਹੜੀ ਨਹੀਂ ਕੀਤੀ ਜਾਵੇਗੀ, ਗਲਤ ਸ਼ਬਦਾਵਲੀ ਦਾ ਇਸਤੇਮਾਲ ਨਹੀਂ ਹੋਵੇਗਾ, ਪਰ ਲੱਗ ਨਹੀਂ ਰਿਹਾ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਸਾਰਥਕ ਬਹਿਸ ਇਸ ਸੈਸ਼ਨ ਦੇ ਵਿੱਚ ਹੋ ਸਕੇਗੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ। ਦੇਖੋ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਜੀ, ਆ ਜਿਹੜਾ ਭਗਵੰਤ ਮਾਨ ਆ ਨਾ, ਜਿਹੜਾ ਭਗਵੰਤ ਮਾਨ ਦੇ ਵਿੱਚ ਹੰਕਾਰ ਬੋਲਦਾ, ਇਹੀ ਹੰਕਾਰ ਸਰਦਾਰ ਸੁਖਬੀਰ ਸਿੰਘ ਬਾਦਲ ਬੋਲਦਾ ਸੀ। ਮੈਂ ਇੱਕ ਗੱਲ ਕਹਿਣਾ, ਕੈਪਟਨ ਅਮਰਿੰਦਰ ਸਿੰਘ ਠੀਕ ਆ, ਮਾੜਾ ਸੀ ਚੰਗਾ ਸੀ, ਬਟ ਉਹਨੂੰ ਇੱਕ ਨਿਮਰਤਾ ਸੀ ਗੱਲ ਕਰਨ ਜੀ, ਸਦਨ ਦੇ ਵਿੱਚ ਉਹਨੂੰ ਗੱਲ ਰੱਖਣ ਨਹੀਂ ਆਉਂਦੀ ਸੀ ਕਿਵੇਂ ਆ। ਸਾਨੂੰ ਵੀ ਚੀਮਾ ਸਾਹਿਬ ਹੋਰੀ, ਮੈਂ ਬਹੁਤ ਵੇਲੀ ਅਜਲਾਸ ਦੇ ਵਿੱਚ ਜਦੋਂ ਚੱਲਦੇ ਸੀ ਵਿਧਾਨ ਸਭਾ ਦੇ ਸੈਸ਼ਨ, ਬਹੁਤ ਵਾਰੀ ਮੈਂ ਚੱਲਦਾ ਰਿਹਾ, ਮੈਂ ਦੇਖਦਾ ਰਿਹਾ ਚੀਮਾ ਸਾਹਿਬ ਸਵਾਲ ਪੁੱਛਦੇ ਸੀ। ਸੁਖਪਾਲ ਸਿੰਘ ਖਹਿਰਾ ਉਦੋਂ ਆਪੋਜੀਸ਼ਨ ਦੇ ਵਿੱਚ ਹੁੰਦੇ ਸੀ, ਉਹ ਵੀ ਸਵਾਲ ਪੁੱਛਦੇ ਸੀ ਤੇ ਉਹਨਾਂ ਸਵਾਲਾਂ ਦੇ ਜਵਾਬ ਦਿੰਦੇ ਸੀ, ਉਹਨਾਂ ਦੇ ਉੱਤੇ ਹਾਵੀ ਨਹੀਂ ਹੁੰਦੇ ਸੀ। ਅੱਜ ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਵਿੱਚ ਤੁਸੀਂ ਦੇਖੋ ਕਿ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਆ। ਜਿਸ ਤਰ੍ਹਾਂ ਅੱਜ
ਜਿਹੜੇ ਸਾਡੇ ਖਾਲਿਸਤਾਨੀ ਪੱਖੀ ਲੋਕ ਆ, ਕਿਸ ਤਰ੍ਹਾਂ ਸਾਡੇ ਪੰਜਾਬ ਦਾ ਮਾਹੌਲ ਬਣਦਾ ਜਾ ਰਿਹਾ, ਜੇ ਉਸ ਮਾਹੌਲ ਬਾਰੇ ਸਵਾਲ ਪੁੱਛਿਆ ਗਿਆ, ਉਸ ਮਾਹੌਲ ਦੀ ਸਭ ਤੋਂ ਵੱਡੀ ਗੱਲ ਕੀਤੀ ਗਈ, ਤਾਂ ਭਗਵੰਤ ਮਾਨ ਨੇ ਦੇਖੋ ਕੀ ਆ, ਤੁਹਾਡੇ ਵੇਲੇ ਨੀ ਹੁੰਦਾ ਸੀ ਕੋਈ ਯਾਰ, ਕਮਾਲ ਦੀ ਗੱਲ ਹੋ ਗਈ। ਚੱਲ ਅਸੀਂ ਮੰਨਦੇ ਹਾਂ ਸਾਡੇ ਵੇਲੇ ਹੁੰਦਾ ਸੀ, ਸਾਨੂੰ ਲੋਕਾਂ ਨੇ ਪਾਸੇ ਲਾ ਤਾ, ਤੁਸੀਂ ਤਾਂ ਇਹ ਗੱਲ ਕਹਿੰਦੇ ਸੀ ਸਾਡੇ ਵੇਲੇ ਨੀ ਹੁੰਦੀ। ਜਦੋਂ ਸਵਾਲ ਕੀਤਾ ਗੈਂਗਸਟਰਾਂ ਦਾ ਕਿ ਗੈਂਗਸਟਰ ਕਤਲ ਕਰਕੇ ਵੀਡੀਓ ਤੇ ਬਣਾ ਕੇ ਬਾਹਰ ਭੇਜ ਰਿਹਾ, ਤੇ ਮੀਤ ਹੇਰ ਸਾਹਿਬ ਬੋਲ ਰਿਹਾ ਕਿ ਜੀ ਤੁਹਾਡੇ ਵੇਲੇ ਵੀ ਹੁੰਦਾ ਸੀ। ਸੋ ਲਗਾਤਾਰ ਜੋ ਨੇ ਉਹ ਸਵਾਲ ਚੁੱਕੇ ਜਾ ਰਹੇ ਨੇ, ਪਰ ਸਵਾਲ ਇਹੀ ਹੈ ਕਿ ਜਿਹੜਾ ਇਹ ਬਜਟ ਇਜਲਾਸ ਚੱਲ ਰਿਹਾ ਜਿਸ ਦੇ ਵਿੱਚ ਰਾਜਪਾਲ ਦੇ ਭਾਸ਼ਣ ਦੇ ਉੱਤੇ ਚਰਚਾ ਹੋ ਰਹੀ ਹੈ, ਕੀ ਉਹ ਕਿਸੇ ਸਾਰਥਕ ਤਰੀਕੇ ਦੇ ਨਾਲ ਕੋਈ ਬਹਿਸ ਹੋ ਸਕੇਗੀ, ਕੋਈ ਸਕਾਰਾਤਮਕ ਹੱਲ ਜਿਹੜੇ ਨੇ, ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਨੇ ਜੋ ਆਪਣੇ ਨੁਮਾਇੰਦਿਆਂ ਤੋਂ ਚਾਹੁੰਦੇ ਨੇ ਕਿ ਉਹਨਾਂ ਦੀਆਂ ਮੁਸ਼ਕਲਾਂ ਵਿਧਾਨ ਸਭਾ ਦੇ ਵਿੱਚ ਰੱਖੀਆਂ ਜਾਣ, ਉਹਨਾਂ ਦੇ ਜਿਹੜੇ ਮੁੱਦੇ ਨੇ ਜਿਨ੍ਹਾਂ ਦੇ ਨਾਲ ਲੋਕ ਜੂਝ ਰਹੇ ਨੇ, ਜਿਨ੍ਹਾਂ ਦੇ ਵਾਸਤੇ ਉਹਨਾਂ ਨੇ ਆਪਣੇ ਨੁਮਾਇੰਦਿਆਂ ਨੂੰ ਚੁਣਿਆ, ਕੀ ਉਹ ਮੁੱਦੇ ਇੱਥੇ ਸਦਨ ਦੇ ਵਿੱਚ ਗੂੰਜਣਗੇ ਜਾਂ ਫਿਰ ਇਸੇ ਤਰ੍ਹਾਂ ਦੇ ਨਾਲ ਜੋ ਹੈ ਇੱਕ ਦੂਜੇ ਦੇ ਉੱਤੇ ਮਿਹਣੇ ਕਿ ਤਾਨੇ ਮਿਹਣੇ ਜੋ ਨੇ ਉਹ ਕੱਸੇ ਜਾਣਗੇ, ਕਿਸ ਤਰ੍ਹਾਂ ਦੇ ਨਾਲ ਜੋ ਨੇ ਇਹ ਸੈਸ਼ਨ ਸਾਰਥਕ ਤਰੀਕੇ ਦੇ ਨਾਲ ਅੱਗੇ ਵਧੇਗਾ, ਕਿਉਂਕਿ 10 ਤਰੀਕ ਨੂੰ ਬਜਟ ਪੇਸ਼ ਹੋਣਾ, ਉਸ ਦੇ ਉੱਤੇ ਵੀ ਸਭ ਦੀਆਂ ਨਜ਼ਰਾਂ ਜੋ ਨੇ ਉਹ ਲੱਗੀਆਂ ਹੋਈਆਂ ਨੇ ਕਿ ਆਖਰ ਕੀ ਕੁਝ ਐਲਾਨ ਜੋ ਨੇ ਉਹ ਪੰਜਾਬ ਵਾਸੀਆਂ ਦੇ ਲਈ ਹੋਣੇ ਨੇ। ਪਰ ਅੱਜ ਸੀਐਮ ਨੇ ਜਿਸ ਤਰ੍ਹਾਂ ਦੇ ਨਾਲ ਵਿਰੋਧੀਆਂ ਦੇ ਉੱਤੇ ਨਿਸ਼ਾਨੇ ਬਿੰਨੇ, ਉਹਨਾਂ ਨੇ ਕਿਹਾ ਕਿ ਸਾਡੇ ਪੰਜਾਬ ਨੂੰ ਜੋ ਹੈ ਉਹ ਆਪਣਿਆਂ ਨੇ ਹੀ ਲੁੱਟਿਆ, ਇਹ ਜੋ ਰਵਾਇਤੀ ਪਾਰਟੀਆਂ ਦੇ ਲੋਕ ਨੇ ਆਮ ਆਦਮੀ ਪਾਰਟੀ ਤੋਂ ਡਰੇ ਹੋਏ ਨੇ। ਇਸ ਚਰਚਾ ਦੇ ਵਿੱਚ ਜਦੋਂ ਸੰਬੋਧਨ ਕਰ ਰਹੇ ਸਨ ਤਾਂ ਉਹਨਾਂ ਨੇ ਮਨੀਸ਼ ਸਿਸੋਦੀਆ ਅਤੇ ਸਤਿੰਦਰ ਜੈਨ ਦਾ ਵੀ ਜ਼ਿਕਰ ਕੀਤਾ, ਉਹਨਾਂ ਨੇ ਕਿਹਾ ਕਿ ਇਮਾਨਦਾਰੀ ਦੇ ਨਾਲ ਇਹ ਦੋਵੇਂ ਆਗੂ ਜੋ ਨੇ ਉਹ ਕੰਮ ਕਰ ਰਹੇ ਸਨ ਜਿਨ੍ਹਾਂ ਤੋਂ ਬੀਜੇਪੀ ਘਬਰਾ ਗਈ ਅਤੇ ਇਹਨਾਂ ਨੂੰ ਗਲਤ ਤਰੀਕੇ ਦੇ ਨਾਲ ਜੋ ਹੈ ਉਹ ਫਸਾਇਆ ਗਿਆ। ਭ੍ਰਿਸ਼ਟਾਚਾਰੀਆਂ ਦੇ ਖਿਲਾਫ ਕਾਰਵਾਈ ਜਾਰੀ ਰਹੇਗੀ ਇੱਕ ਵਾਰ ਮੁੜ ਤੋਂ ਦੁਹਰਾਇਆ ਗਿਆ, ਪਰ ਤੁਹਾਨੂੰ ਦੱਸ ਦਈਏ ਕਿ ਕਾਂਗਰਸ ਦੇ ਵੱਲੋਂ ਦੀ ਸੀਐਮ ਦਾ ਬਾਈਕਾਟ ਜੋ ਹੈ ਉਹ ਕੀਤਾ ਜਾ ਰਿਹਾ। ਅੱਜ ਕਾਂਗਰਸ ਰਾਜਪਾਲ ਦੇ ਕੋਲ ਪਹੁੰਚੀ, ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੂੰ ਸ਼ਿਕਾਇਤ ਕੀਤੀ ਹੈ ਵੱਖ ਵੱਖ ਮੁੱਦਿਆਂ ਨੂੰ ਲੈ ਕੇ ਕਿ ਇਹਨਾਂ ਦੇ ਉੱਤੇ ਕਾਰਵਾਈਆਂ ਨਹੀਂ ਕੀਤੀਆਂ ਜਾ ਰਹੀਆਂ। ਇਹ ਸਵਾਲ ਜੋ ਨੇ ਉਹ ਪ੍ਰਤਾਪ ਸਿੰਘ ਬਾਜਵਾ ਨੇ ਚੁੱਕੇ ਨੇ, ਜਦੋਂ ਉਹ ਮੀਡੀਆ ਦੇ ਮੁਖਾਤਬ ਹੋਏ ਉਹਨਾਂ ਨੇ ਕਾਫੀ ਸਾਰੇ ਇਸ਼ੂਜ਼ ਦੱਸੇ ਕਿ ਕਿਹੜੀ ਕਿਹੜੀ ਚੀਜ਼ ਦੀ ਸ਼ਿਕਾਇਤ ਜੋ ਹੈ ਉਹ ਅਸੀਂ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੂੰ ਕਰਕੇ ਆਏ ਹਾਂ, ਕਿਉਂਕਿ ਕੱਲ੍ਹ ਤੋਂ ਹੀ ਤੁਹਾਨੂੰ ਦੱਸ ਦਈਏ ਕਿ ਬਾਈਕਾਟ ਜੋ ਹੈ ਉਹ ਕਾਂਗਰਸ ਵੱਲੋਂ ਕੀਤਾ ਜਾ ਰਿਹਾ ਹੈ ਮੁੱਖ ਮੰਤਰੀ ਦਾ। ਕਾਂਗਰਸ ਦਾ ਇਹੀ ਕਹਿਣਾ ਕਿ ਮੁੱਖ ਮੰਤਰੀ ਨੇ ਸਹੀ ਸ਼ਬਦਾਵਲੀ ਦਾ ਇਸਤੇਮਾਲ ਨਹੀਂ ਕੀਤਾ, ਉਹ ਗਲਤ ਤਰੀਕੇ ਦੇ ਨਾਲ ਜੋ ਨੇ ਉਹ ਵਿਰੋਧੀਆਂ ਦੇ ਨਾਲ ਪੇਸ਼ ਆ ਰਹੇ ਨੇ, ਅਤੇ ਸਦਨ ਦੀ ਇਹ ਮਰਿਆਦਾ ਦੀ ਉਲੰਘਣਾ ਜੋ ਹੈ ਉਹ ਸੀਐਮ ਵੱਲੋਂ ਕੀਤੀ ਗਈ ਹੈ। ਸੋ ਕਈ ਤਰ੍ਹਾਂ ਦੇ ਸਵਾਲ ਨੇ ਜੋ ਇੱਕ ਦੂਜੇ ਦੇ ਉੱਤੇ ਦਾਗੇ ਜਾ ਰਹੇ ਨੇ। ਜੀ ਜੀ ਰਾਣਾ ਜੀ ਤੁਸੀਂ ਆਪਣੀ ਗੱਲ ਕੰਪਲੀਟ ਕਰ ਲਓ। ਗੱਲ ਵਿੱਚ ਡਿਸਕਨੈਕਟ ਹੋ ਗਿਆ ਜੀ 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 ਤੇ ਫਿਰ ਉਸ ਤੋਂ ਬਾਅਦ ਪੰਜਾਬ ਦਾ ਅੱਜ ਜੋ ਮਾਹੌਲ ਬਣਦਾ ਜਾ ਰਿਹਾ ਜਾਂ ਪੰਜਾਬ ਦੇ ਵਿੱਚ ਹਾਲਾਤ ਬਣਦੇ ਜਾ ਰਹੇ ਨੇ, ਲੋਕ ਅਨਸੇਫ ਫੀਲ ਕਰ ਰਹੇ ਨੇ, ਇਹਦਾ ਦਰਅਸਲ ਗੱਲ ਇਹ ਆ ਸਦਨ ਦੀ ਮਰਿਆਦਾ ਦੀ ਤੁਸੀਂ ਗੱਲ ਕੀਤੀ ਸੀ। ਸਦਨ ਦੀ ਮਰਿਆਦਾ ਉਹ ਕਰ ਸਕਦਾ ਜਿਹੜਾ ਬੰਦਾ ਐਕਸਪੀਰੀਅੰਸਡ ਹੋਵੇ। ਬੇਸਿਕਲੀ ਇਹ ਇਨਮੈਚਿਓਰ ਤੇ ਇਨਐਕਸਪੀਰੀਅੰਸਡ ਲੋਕ ਹਵਾ ਦੇ ਵਿੱਚ ਬਣ ਕੇ ਆ ਗਏ। ਤੁਸੀਂ ਦੇਖੋ ਸੁਖਪਾਲ ਸਿੰਘ ਖਹਿਰਾ ਨੇ ਸਵਾਲ ਕੀਤਾ ਕਿਵੇਂ ਇਹਨਾਂ ਦੇ ਜਿਵੇਂ ਗਲੀ ਦੇ ਜਵਾਕ ਨੀ ਇਕੱਠੇ ਹੋ ਕੇ ਇੱਕ ਦੇ ਮਗਰ ਪੈ ਜਾਂਦੇ ਗਲੀ ਦੇ ਬਦਮਾਸ਼, ਉਵੇਂ ਇਕੱਠੇ ਹੋ ਕੇ ਖਹਿਰਿਆ ਸਾਹਿਬ ਨੂੰ ਉਹ ਤੂੰ ਚੁੱਪ ਕਰ ਉਹ ਤੂੰ ਚੁੱਪ ਕਰ, ਇਹ ਸਦਨ ਦੀ ਮਰਿਆਦਾ ਹੁੰਦੀ ਆ? ਅੱਖਾਂ ਚ ਪੱਖਾਂ ਪਾ ਕੇ ਗੱਲ ਕਰ, ਇਹ ਮਰਿਆਦਾ ਹੁੰਦੀ ਆ? ਉਹ ਭਾਈ ਇਹ ਟਾਈਮ ਸਾਰਿਆਂ ਦਾ ਆ ਜਾਣਾ, ਇਹ ਟਾਈਮ ਸਾਰਿਆਂ ਦਾ ਆ ਜਾਣਾ। ਅੱਜ ਜਿਵੇਂ ਰਾਜਾ ਵੜਿੰਗ ਜੀ ਨੇ ਗੱਲ ਕੀਤੀ ਆ ਵੀ ਇਹ ਜਦੋਂ ਬੰਦਾ ਕੁਰਸੀਆਂ ਤੇ ਬੈਠਦਾ ਨਾ ਸੇਮ ਲੈਦਰ ਲੱਗਿਆ, ਸੇਮ ਲੱਕੜ ਲੱਗੀ ਆ, ਪਰ ਫਰਕ ਪੈ ਜਾਂਦਾ ਜੇ ਅਸੀਂ ਕੋਈ ਮਾੜੇ ਕੰਮ ਕੀਤੇ ਲੋਕਾਂ ਨੇ ਸਾਨੂੰ ਦੂਜੇ ਪਾਸੇ ਲਿਆਤਾ। ਐਡਾ ਹੰਕਾਰ ਨਹੀਂ ਹੋਣਾ ਚਾਹੀਦਾ। ਠੀਕ ਹੈ, ਜੇ ਤੁਸੀਂ ਲੋਕਾਂ ਨੂੰ ਤੁਸੀਂ ਗੱਲ ਕਰਦੇ ਹੋ ਕਰਪਸ਼ਨ ਦੀ ਗੱਲ ਕਰਦੇ ਹੋ, ਠੀਕ ਹੈ, ਅਸੀਂ ਕਹਿੰਦੇ ਹਾਂ ਕਰਪਟ ਬੰਦੇ ਉਹਨਾਂ ਨੂੰ ਅੰਦਰ ਕਰੋ, ਫਿਰ ਨਾਲ ਅਸੀਂ ਇਹ ਵੀ ਕਵਾਂਗੇ ਭਾਈ ਜਿਹੜੇ ਸਰਾਰੀ ਅਰਕੇ ਫਿਰਦੇ ਉਹਨਾਂ ਨੂੰ ਵੀ ਅੰਦਰ ਕਰੋ, ਉਹਨਾਂ ਨੂੰ ਕਿਉਂ ਬਾਹਰ ਕਰ ਰੱਖਿਆ? ਜੇ ਤੁਸੀਂ ਗੱਲ ਕਰੋਗੇ ਲਾਅ ਐਂਡ ਆਰਡਰ ਦੀ ਗੱਲ ਕਰੋਗੇ, ਅੱਜ ਸਿੱਧੂ ਮੂਸੇਵਾਲ ਦਾ ਪਰਿਵਾਰ 3 ਮਹੀਨੇ ਭਗਵੰਤ ਮਾਨ ਨੇ ਉਹਨਾਂ ਨੂੰ ਕਮਰੇ 'ਚ ਬਾ ਕੇ 1.5 ਘੰਟਾ ਮੀਟਿੰਗ ਕੀਤੀ ਜਿਹਦੇ 'ਚ ਉਹਨੇ ਪੂਰੀ ਸੈਟਿਸਫੈਕਸ਼ਨ ਦਿੱਤੀ। ਉਹ ਉਹਨਾਂ ਦੇ ਪਿਤਾ ਜੀ ਨੇ ਅੱਜ ਇੱਕ ਗੱਲ ਆਖੀ ਕਿ ਜੇ 3 ਮਹੀਨੇ ਪਹਿਲਾਂ ਸਾਡੀ ਗੱਲ ਹੋਈ ਤੇ ਕੁਲਦੀਪ ਧਾਲੀਵਾਲ ਨੂੰ ਉਹਨੇ ਆਖਿਆ ਵੀ ਇੱਕ ਗੱਲ ਦਾ ਹੱਲ ਨਹੀਂ ਨਿਕਲਿਆ, ਤੁਸੀਂ ਇੱਕ ਗੱਲ ਤੇ ਖਰੇ ਨਹੀਂ ਉਤਰੇ। ਕੀ ਸਾਡੇ ਪੰਜਾਬ ਦੇ ਵਿੱਚ ਏਦਾਂ ਦੇ ਹਾਲਾਤ ਹੋ ਗਏ ਵੀ ਇਨਸਾਫ ਲੈਣ ਵਾਸਤੇ ਮਾਂ ਪਿਓ ਨੂੰ ਇਸ ਤਰ੍ਹਾਂ ਦਰ ਦਰ ਭਟਕਣਾ ਪਊਗਾ? ਜੇਕਰ ਮੂਸੇਵਾਲ ਦੇ ਹਾਲਾਤ ਆ ਤੇ ਪਰਿਵਾਰ ਦੇ ਤੇ ਦੂਜੇ ਪਾਸੇ ਸੇਮ ਐਜ ਸਿਮਿਲਰ ਹਾਲਾਤ ਪੰਜਾਬੀ ਦੇ ਹਾਲਾਤਾਂ ਦੇ ਵਿੱਚ ਥਾਣਿਆਂ ਦੇ ਹਾਲਾਤ ਆ, ਜੀ ਜੀ ਠੀਕ ਹੈ ਰਾਣਾ ਜੀ
ठीक है राणा जी, मैं थोड़े को दोबारा आवांगा। परमवीर काफ़ी देर तो कुछ कहना चाह रहे थे जी। परमजीत, परमवीर उन्होंने एलीगेशन लगाए ने कि आखिर इन्ने सालों के जो थोड़ी सरकार रही उन्होंने कहा कि बाकी बिजनेस इन्ने नहीं वधे, सिर्फ एक फैमिली पर्टिकुलर फैमिली जी उ वधदी रही। देखो गुरप्रीत जी, जिहड़ी दूषणबाजी है ना, यह पिछले पांच सालों तो नहीं, जदों की आम आदमी पार्टी बनी है दूषणबाजी कर रही है। और सरदार सुखबीर सिंह बादल ने इहदा जवाब भी ठोक के इन्हां नूं कई बार दिता। देखो 1947 तो पहला जिहड़ी ऑर्बिट बस सर्विस सी उह पंजाब दी सारिआं नालों पुरानी बस सर्विस सी। जिहड़ियां इह गल्लां करते हैं जी सुख विलास ऑर्बिट बस, इह तां चंगियारे मारदे सी सरकार आउण तों पहलां, सानूं तां 24 घंटे दे दो, 48 घंटे दे दो, असीं तां सब ढहटेरी कर दांगे, असीं तां परमिट कैंसल कर देंगे, असीं तां इह कर देंगे। ते हुण इहनां दे हथ दे विच मेहंदी लग गई है, एक साल हो गया, तुहानूं किहने रोकिया? तुसीं तां गल्लां ऐ करदे हो जिवें हले भी तुसीं ओपोजिशन च बैठे हो। देखो इहनां दे विच हिम्मत इस गल दी नहीं है, क्योंकि इह जिहड़ा भंडी प्रचार करदे रहे है, उह जिहड़ा महल बनांदे रहे ने, उह झूठ दी आधार दे उपर जिहड़ा इहनां ने महल बनाया, इहनां नूं पता है कि जिस दिन सच्चाई की रोशनी लगी वह महल तो कितने लभना नहीं, तो ना ही लोगों ने इस सरकार को छड़ना जिन्हें यह जे लोगों पंजाब के लोगों गुमराह किया यह जिया गल करके जिहड़िया ये गल करते हैं। पहले मैं जवाब देने कहते जी असं आम करा दे आम करा दे। भगवंत मान साहब ने पहला तो कभी 3 लाख के बूट पाए नहीं, पंजाब के सीएम बंदे साहब 3 लाख के बूट कितों आ गए? साढ़े सत्कारयोग माता जी कहते भी भगवंत मान जी के पिता जी जी पेंशन आती है बड़ा औखा गुजारा चलता, अज तो सोने का ही नहीं पता, सोना कितने कितने तक हाथ भरे होंगे ने, बाहवा भरिया होंगे जे कहते भी सोना जोड़ा पाया जाता पंजाब के लोगों का पैसा लुट लुट के सोना पाया जाता है। तो अज जो पंजाब के लोग पूछ रहे हैं तो तुम हजार हिसाब दे तो क्यों भजते हो? ये उही सी जिहड़े कहिंदे सी जी वी पंजाब दे लीडरां ने हैलीकाप्टर नूं भड़ूका बनाया पिया, ते हुण तां इह तां प्राइवेट जैट लई फिरदे ने दसण लोकां नूं। इह तां इह कहिंदे सी असीं तां पैदल तुर के चल जाया करांगे, असीं ट्रेन च चल जाया करांगे, ते सरकार तों आउण तों बाद ट्रेन भी भुल गए, ते पैरां दे विच कहिंदे सी असीं तां चप्पल पावांगे रबड़ दी, ते 3-3 लाख दे बूट आ गए। इह कहिंदे जी असीं कट्टर ईमानदार सरकार आ जिहड़ी पुश्त पनाही पिछले 9 महीने तो सतिंदर जैन जिहड़ा दिल्ली दे जेल च बैठा, जिहड़ियां वीडियो आईआं भी उन्हां नूं मालशीए तक जेल दे विच प्रोवाइड कराई जा रहे हैं, ये पुश्त पनाही कौन दे रहे हैं? और गैंगस्टरां दी ये गल करदे हैं। देखो जो अज की गल पंजाब के लोगों ने अज की गल अज की सरकार कोलों पुछनी है, और गैंगस्टरां नूं जो पुश्त पनाही दिल्ली के जेलों के मिल रही थी उही हुण पंजाब की जेलों के विच है। और जेलां किहदे अंडर ने? होम मिनिस्टर के अंडर। और होम मिनिस्टर अज इत्थे कोई गल नहीं करता, पर जिहड़े थल्ले बेचारे जिहड़े छोटे ऑफिसर हैगे उन्हां ते केस पाए जांदे और एक दिन दे विच उन्हां दी बेल हो जांदी है। इह तां साडी सरकार दी कार्यशैली है। देखो मेन गल जो अज पंजाब दी है वी पंजाब दी सरकार जो अज दे मुद्दे है उहदे तों भज क्यों रही है विधानसभा च बहस करन लई, और जो लोग इहनां तों पुछणा चाहुंदे आ उहदे ते इह गल क्यों नहीं कर रहे? देखो 5 साल 10 साल 15 साल पहला तुसीं बहुत वड्डी प्रचार कर चुके हो, तुसीं अज दी गल करो, तुसीं अज दे विच की कीता सरकार ने। ठीक है ठीक है, इकबाल जी भी साडे नाल जुड़े ने। इकबाल जी, मैं एक होर गल दा जिक्र करना चाह रहा सीगा, सीएम दे वल्लों इस गल दा भी जिक्र किया गया, उन्होंने मनीष सिसोदिया का नाम लिया, सतेंद्र जैन का, जिस तरह परमवीर भी नाम लै रहे सन कि उन्हों का भी नाम लिया। उन्होंने कहा कि बीजेपी साढ़े तो डरी हुई है, तो बीजेपी साढ़े जड़े ईमानदार लीडर ने उन्होंने जाण बुझ के जेलों के सुट रही है, जिस उन्होंने सिसोदिया और सतेंद्र जैन का जिक्र किया। देखो गल है भी बीजेपी नूं इन्हां तों डरन दी की लोड़ है जी, सारा कुछ सामने है। गुजरात की इलैक्शन हुई, हिमाचल की इलैक्शन हुई, 3 स्टेटां की परसों रिजल्ट आए ने, इन्हां नूं पुछदा कौन है? पंजाब के लोगों ने गलती कर ली, इदां दा कम तो मकड़ी हुंदी है ना, वह लत्तां उपर कड़ के हवा च खड़ जाती है भी सारा जिहड़ा असमान है वह मैं अपनी लत्तां चक्या होया, तां इन्हां दा इह कम हो गया भी लोग डरी हुई है। बीजेपी बीजेपी सारे हिंदुस्तान चुनू वोटा मिल रही ने, सारिया स्टेटा चुनाव सरकार बनी ने, तो इन्हों तो डरन की की लड़ है? वह तो जो कानून का कम है सारी दुनिया को पता है, जे इन्हें सच्चा सी सिसोदिया सतेंद्र जैन फिर इन्होंने जी शराब पॉलिसी बनाई थी वह वापस क्यों ली? उस जो इन्होंने वो जड़िया मोबाइलों से एक गल करते रहे साजिशा करते रहे मोबाइल चैट्स डिलीट क्यों कीतियां? एक प्राइवेट कोठी च पंजाब के ठेकेदारों को बुला के उत्थे मीटिंगां क्यों करते रहे? जिहड़ी शराब पॉलिसी बननी है वो सरकारी अफसरां ने बनानी है, वो एक सीक्रेट प्रोग्राम हुंदा जिहदी कसम चक्की जांदी है संविधान की भी असी अपने जिहड़े पॉलिसियां ने किसी नूं नहीं दसांगे, इन्होंने संविधान की भी उलंघना की
इन्होंने प्राइवेट बंदियां नूं बैठ के उन्होंने मर्जी नाल उन्होंने फायदा देने लई पॉलिसियां बनाईयां। राणा बलजीत जी जो गल करिए अज राजपाल मिले ने कांग्रेस के विधायक प्रताप सिंह बाजवा भी गए सन उस भी उन्होंने मांग की है कि जिहड़ी पंजाब की एक्साइज पॉलिसी है उसकी भी जांच जिहड़ी है वह करवाई जाए। बिलकुल बिलकुल मैं तुहानू यही गल कहना ना किस तरह पंजाब दे विच लीकर घोटाला हुंदा दिल्ली दे विच हुंदा। तुसी देखो दीप मल्होत्रा अकाली दल दा एमएलए बनिया दीप मल्होत्रे दी जीरे फैक्टरी दीप मल्होत्रे नू फायदा दित्ता गया दीप मल्होत्रे दी फैक्टरी चुकाउण दे वास्ते आप दे लोकां दे उत्ते डंडे भराए गए। हुण तुसी समझ ही सकते हो भी कौन कित्थों किहड़ा कार्ड खेड रिहा। सो मैं बेनती करनी चाहुंदा कि तुसी विरोधियां नू ਇਹ ਨਾ ਆਖੋ ਵੀ ਤੁਹਾਡੇ ਵੇਲੇ ਇਹ ਹੁੰਦਾ ਸੀ ਤੁਸੀਂ ਇਹ ਦੱਸੋ ਵੀ ਤੁਹਾਡੇ ਵੇਲੇ ਕੀ ਹੋ ਰਿਹਾ ਤੁਸੀਂ ਲੋਕਾਂ ਨਾਲ ਕੀ ਕੀ ਵਾਅਦੇ ਕਰਕੇ ਆਏ ਸੀ। ਮੈਂ ਤੁਹਾਡੇ ਪਹਿਲੇ ਸੈਗਮੈਂਟ 'ਚ ਇਹ ਗੱਲ ਕੀਤੀ ਸੀ ਲੋਕਾਂ ਦਾ ਜਿਹੜਾ ਸਰਕਾਰਾਂ ਤੋਂ ਮੋਹ ਭੰਗ ਹੁੰਦਾ ਸੀ ਪੰਜ ਸਾਲ ਬਾਅਦ ਕਾਂਗਰਸ ਤੋਂ ਹੋ ਗਿਆ ਦਸ ਸਾਲ ਬਾਅਦ ਅਕਾਲੀ ਦਲ ਤੋਂ ਹੋ ਗਿਆ ਤਿੰਨ ਮਹੀਨਿਆਂ ਦੇ ਬਾਅਦ ਹੀ ਭੰਗ ਹੋ ਗਿਆ ਸੰਗਰੂਰ ਵਾਲੇ ਨਤੀਜੇ ਆ ਗਏ। ਹੁਣ ਇਹ ਬੜੀਆਂ ਛਾਲਾਂ ਮਾਰਦੇ ਸੀ ਵੀ ਜੀ 2024 'ਚ ਅਸੀਂ ਆਹ ਕਰ ਦਾਂਗੇ ਉਹ ਕਰ ਦਾਂਗੇ। ਪਹਿਲਾਂ ਤੁਸੀਂ ਜਲੰਧਰ ਵਾਲੀ ਦਾ ਹੀ ਜਵਾਬ ਦੇ ਦਿਓ ਵੀ ਜਲੰਧਰ ਵਾਲੀ 'ਚ ਲੋਕ ਤੁਹਾਨੂੰ ਕੀ ਫਤਵਾ ਦਿੰਦੇ ਆ। ਆਪਦਾ ਮੋਢਾ ਹਰੇਕ ਬੰਦਾ ਥੱਪਾ ਲੈਂਦਾ ਭਗਵੰਤ ਮਾਨ ਦੇ ਉੱਤੇ ਬੇਸਿਕਲੀ ਉਹ ਅਗਰੈਸ਼ਨ ਨਹੀਂ ਡਿਪਰੈਸ਼ਨ ਆ ਜੋ ਸਾਨੂੰ ਦੇਖਣ ਨੂੰ ਮਿਲ ਰਿਹਾ। ਅੱਜ ਬਾਜਵਾ ਸਾਹਿਬ ਨੇ ਇਸੇ ਗੱਲ ਦਾ ਤਾਂ ਗੱਲ ਕੀਤਾ ਵੀ ਭਗਵੰਤ ਮਾਨ ਤੇ ਬੋਝ ਬਹੁਤ ਜ਼ਿਆਦਾ ਦਿੱਲੀ ਵਾਲਿਆਂ ਦਾ ਕਿਸੇ ਚੰਗੇ ਸੈਕਟਰਿਸਟ ਨੂੰ ਦਿਖਾਉਣ ਉਹਦਾ ਇਲਾਜ ਕਰਵਾਉਣ ਵਾਸਤੇ ਜਿਸ ਤਰ੍ਹਾਂ ਦੀਆਂ ਉਹ ਗੱਲਾਂ ਕਰ ਰਹੇ ਆ ਜਿਸ ਤਰ੍ਹਾਂ ਉਹ ਬਿਹੇਵ ਕਰ ਰਹੇ ਆ। जी जी ठीक है। श्रोमणी अकाली दल के वालों भी जो है अज वफद जो है सुखबीर सिंह की अगवाई च राजपाल मिले ने तो उन्होंने तो सीधे सीधे ये मांग कर दी परमवीर के सरकार नूं बर्खास्त किया जाए कानून व्यवस्था के मुद्दे के उत्ते उन्होंने सवाल चुके ने। देखो गुरप्रीत जी उही गल मैं दोबारा कह रहा हूं देखो सरकार कादे लई हुंदी है लोग सरकार चुनदे ने तां कि उन्हां दा जिहड़ा आने वाला समा आने वाले पांच साल ने ਉਹ ਸਰਕਾਰ ਉਹਨਾਂ ਲਈ ਕੰਮ ਕਰੇ ਪਰ ਇੱਥੇ ਹੋ ਕੀ ਰਿਹਾ ਇੱਕ ਸਾਲ ਦੇ ਵਿੱਚ ਕਿਸਾਨਾਂ ਨਾਲ ਇਹਨਾਂ ਨੇ ਵਾਅਦੇ ਕੀਤੇ ਕਿਸਾਨਾਂ ਦੇ ਸੁਸਾਈਡ ਕੇਸ ਵੱਧ ਗਏ ਨੇ ਇਹਨਾਂ ਨੇ ਕਿਹਾ ਸੀ ਵੀ ਅਸੀਂ ਲਾਅ ਐਂਡ ਆਰਡਰ ਸਿਚੁਏਸ਼ਨ ਕਰਾਂਗੇ ਹਰ ਇੱਕ ਚਾਰ ਪੂਰੇ ਦਿਨ ਦੇ ਵਿੱਚ ਜਦੋਂ ਤੁਸੀਂ ਰਾਤ ਤੱਕ ਅਸੀਂ ਨਿਊਜ਼ ਸੁਣਦੇ ਹਾਂ ਤੇ ਚਾਰ ਪੰਜ ਕਤਲ ਤਾਂ ਆਮ ਪੰਜਾਬ 'ਚ ਹੋ ਜਾਂਦੇ ਆ ਲੁੱਟਖੋ ਤਾਂ ਆਮ ਹੋਈ ਪਈ ਹੈ ਔਰ ਦੇਖੋ ਔਰ ਜਦੋਂ ਲੋਕ ਇਹਨਾਂ ਤੋਂ ਪੁੱਛਣਾ ਚਾਹੁੰਦੇ ਨੇ ਤਾਂ ਇਹ ਕਹਿੰਦੇ ਆ ਵੀ ਅਸੀਂ ਕਿਸੇ ਨੂੰ ਜਵਾਬ ਦੇਣੀ ਆ ਔਰ ਇਹਨਾਂ ਦੇ ਵਿੱਚ ਐਰੋਗੈਂਸ ਲੈਵਲ ਔਰ ਮੈਂ ਇੰਨਾ ਕੁ ਆ ਚੁੱਕਿਆ ਵੀ ਇਹ ਤਾਂ ਵਿਧਾਨ ਸਭਾ ਜਿਹੜੀ ਇੱਕ ਵਿਧਾਨ ਸਭਾ ਪਵਿੱਤਰ ਵਿਧਾਨ ਸਭਾ ਹੈ ਜਿੱਥੇ ਆਪੋਜੀਸ਼ਨ ਦਾ ਕੋਈ ਮੈਂ ਕਹਿੰਦਾ ਇੱਕ ਇੰਡੀਪੈਂਡੈਂਟ ਵੀ MLA ਹੋਵੇ ਉਹ ਵੀ ਜੇ ਕੋਈ ਕੁਐਸਚਨ ਪੁੱਛ ਰਿਹਾ ਤੇ CM ਨੂੰ ਡਿਊਟੀ ਬਾਉਂਡ ਹੈ ਵੀ ਉਹਦਾ ਜਵਾਬ ਦੇਵੇ ਕਿਉਂਕਿ ਉਹ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹਦੇ ਹਲਕੇ ਦੇ ਲੋਕਾਂ ਦੀ ਆਵਾਜ਼ ਹੈ ਉਹ ਵਿਧਾਨ ਸਭਾ ਦੇ ਵਿੱਚ ਨਹੀਂ ਚੱਕੇਗਾ ਤੇ ਕਿੱਥੇ ਚੱਕੇਗਾ। ਦੇਖੋ ਇਹ ਸਰਕਾਰ ਉਹ ਸਰਕਾਰ ਹੈ ਜਿਨ੍ਹਾਂ ਨੇ ਵਾਅਦੇ ਬੜੇ ਕੀਤੇ ਸੀ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੂੰ ਦਿਨੋਂ 24 ਘੰਟੇ ਦੇ 48 ਘੰਟੇ ਦੇ ਵਿੱਚ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਸੀ ਪਰ ਅੱਜ ਸਰਕਾਰ ਉਹ ਹੋ ਚੁੱਕੀ ਹੈ ਔਰ ਤੁਸੀਂ ਦੇਖੋ ਵੀ CM ਸਾਹਿਬ ਜਿਹੜੀ ਪ੍ਰੈਸ ਕਾਨਫਰੰਸ ਕਰਦੇ ਹੋ ਆਪਣੇ ਦਫ਼ਤਰ 'ਚ ਬਹਿ ਕੇ ਕਰਦੇ ਆ ਤਾਂ ਕਿ ਕੋਈ ਉਹਨਾਂ ਤੋਂ ਕੁਐਸਚਨ ਨਾ ਪੁੱਛ ਲਵੇ ਔਰ ਇੱਥੋਂ ਤੱਕ ਕਿ ਜਿਹੜੀਆਂ ਅਖਬਾਰਾਂ ਜਾਂ ਜਿਹੜੇ ਚੈਨਲ ਹੈ ਉਹਨਾਂ 'ਤੇ ਪਾਬੰਦੀਆਂ ਕਿਸ ਤਰੀਕੇ ਲਾਈਆਂ ਜਾ ਰਹੀਆਂ ਔਰ ਉਹਨਾਂ ਨੂੰ ਹਾਈ ਕੋਰਟ ਦੇ ਵਿੱਚ ਜਾਣਾ ਪੈ ਰਿਹਾ ਔਰ ਹਾਈ ਕੋਰਟ ਜੋ ਟਿੱਪਣੀ ਕਰ ਰਹੀ ਹੈ ਉਹ ਇਹੀ ਕਰ ਰਹੀ ਹੈ ਵੀ ਪੰਜਾਬ ਦੀ ਸਰਕਾਰ ਕਿੱਧਰਲੇ ਪਾਸੇ ਤੁਰੀ ਹੋਈ ਹੈ। ਪੰਜਾਬ ਦੇ ਲੋਕਾਂ ਦੀ ਸੇਵਾ ਲਈ ਇਹਨਾਂ ਨੂੰ ਦਿੱਤਾ ਸੀ ਪਰ ਮੈਨੂੰ ਲੱਗਦਾ ਇਹ ਦਿੱਲੀ ਦੀ ਸੇਵਾ ਦੇ ਵਿੱਚ ਹੀ ਲੱਗੇ ਹੋਏ ਆ ਪੰਜਾਬ ਦੇ ਲੋਕਾਂ ਦੇ ਨਾਲ ਪੰਜਾਬ ਦੇ ਜਿਹੜੇ ਠੀਕ ਹੈ ਪਰਮਵੀਰ ਜੀ ਦੇ ਨਾਲ ਇਹਨਾਂ ਨੂੰ ਕੋਈ ਲੈਣ ਦੇਣ ਨਹੀਂ ਠੀਕ ਹੈ ਮੈਂ ਤੁਹਾਨੂੰ ਰੋਕਣਾ ਚਾਹਾਂਗਾ ਸਮਾਂ ਇਜਾਜ਼ਤ ਨਹੀਂ ਦਿੰਦਾ ਤੁਸੀਂ ਸਾਡੇ ਨਾਲ ਜੁੜੇ ਪਰਮਵੀਰ ਜੀ ਰਾਣਾ ਬਲਜੀਤ ਜੀ ਇਕਬਾਲ ਸਿੰਘ ਚੰਨੀ ਜੀ ਰਵਿੰਦਰ ਸਿੰਘ ਵੀ ਕੁਝ ਦੇਰ ਲਈ ਜੁੜੇ ਸਨ ਸਾਰਿਆਂ ਨੇ ਆਪੋ ਆਪਣਾ ਪੱਖ ਰੱਖਿਆ ਤੇ ਇਹੀ ਕਿਹਾ ਜਾ ਰਿਹਾ ਸਰਕਾਰ ਦੇ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਕਿ ਅਸੀਂ ਤਮਾਮ ਮੁੱਦਿਆਂ ਤੇ ਬਹਿਸ ਜੋ ਹੈ ਉਹ ਕਰਨਾ ਚਾਹੁੰਦੇ ਹਾਂ ਪਰ ਜੋ ਵਿਰੋਧੀ ਧਿਰ ਵਾਲੇ ਨੇ ਵਿਰੋਧੀ ਧਿਰ ਹੈ ਉਹ ਇਸ ਮੁੱਦਿਆਂ ਦੇ ਉੱਤੇ ਬਹਿਸ ਨਹੀਂ ਚਾਹੁੰਦੀ ਇਸ ਕਰਕੇ ਜੋ ਹੈ ਬਾਈਕਾਟ ਕੀਤਾ ਜਾ ਰਿਹਾ ਜਾਣ ਬੁੱਝ ਕੇ ਬਹਾਨਾ ਬਣਾਇਆ ਜਾ ਰਿਹਾ CM ਦੇ ਉੱਤੇ ਨਿਸ਼ਾਨੇ ਸਾਧੇ ਜਾ ਰਹੇ ਨੇ ਜਦਕਿ ਵਿਰੋਧੀ ਧਿਰਾਂ ਦਾ ਇਹ ਕਹਿਣਾ ਕਿ CM ਦਾ ਜੋ ਲਹਿਜ਼ਾ ਸੀਗਾ ਕੱਲ੍ਹ ਉਹ ਸਹੀ ਨਹੀਂ ਸੀਗਾ ਅੱਜ ਕਾਂਗਰਸ ਦੇ ਵੱਲੋਂ ਦੀ ਬਾਈਕਾਟ ਜੋ ਹੈ ਉਹ ਕੀਤਾ ਗਿਆ ਨਾਲ ਹੀ ਇਹ ਵੀ ਕਿਹਾ ਜਾ ਰਿਹਾ ਕਿ ਜਿਨ੍ਹਾਂ ਗੱਲਾਂ ਦਾ ਜ਼ਿਕਰ CM ਨੇ ਕੀਤਾ ਉਹ ਪਹਿਲਾਂ ਤੋਂ ਹੀ ਹੁੰਦਾ ਆਇਆ ਗਰਾਊਂਡ ਜ਼ੀਰੋ 'ਤੇ ਅਜਿਹਾ ਕੰਮ ਜੋ ਹੈ ਉਹ ਨਹੀਂ ਹੋਇਆ ਪਰ ਸਵਾਲ ਇਹੀ ਹੈ ਕਿ ਆਖਰ ਬਜਟ ਇਜਲਾਸ ਜੋ ਚੱਲ ਰਿਹਾ ਕੀ ਇਸ ਦੇ ਵਿੱਚ ਕੋਈ ਸਾਰਥਕ ਮੁੱਦਿਆਂ ਦੇ ਉੱਤੇ ਚਰਚਾ ਹੋਵੇਗੀ ਕਿ ਵਿਰੋਧੀ ਧਿਰ ਦੁਬਾਰਾ ਤੋਂ ਸਦਨ ਦੇ ਵਿੱਚ ਪਰਤੇਗੀ ਖਾਸ ਤੌਰ 'ਤੇ ਕਾਂਗਰਸ ਇਸ ਦੇ ਉੱਤੇ ਸਾਡੀਆਂ ਨਜ਼ਰਾਂ 'ਚ ਨੇ ਉਹ ਬਣੀਆਂ ਰਹਿਣਗੀਆਂ। ਖੈਰ ਅੱਜ ਦੀ ਇਸ ਚਰਚਾ ਦੇ ਵਿੱਚ ਇੰਨਾ ਹੀ ਦਿਓ ਇਜਾਜ਼ਤ ਧੰਨਵਾਦ।